ਇੱਕ ਗੱਲ ਸੁਣ ਬਿੱਲੋ ਕੰਨ ਕਰਕੇ ਕੀ ਮਿੱਤਰਾ ਓ ਇੱਕ ਗੱਲ ਸੁਣ ਬਿੱਲੋ ਕੰਨ ਕਰਕੇ ਕੀ ਮਿੱਤਰਾ ਓ ਬੰਦ ਬੋਤਲੇ ਨੀ ਪੀਲਾ ਘੁੱਟ ਭਰ ਕੇ ਪੀ ਮਿੱਤਰਾ ਓ ਮੇਰਾ ਦਿਲ ਡਰਦਾ ਨੀ ਥੋੜਾ ਜਿਹਾ ਕਰਦਾ ਹੈ ਪਿੰਡ ਵੈਰ ਪਵਾ ਲਿਆ ਸਾਰਾ ਕੱਲ ਪਾਵੇ ਜਿੰਦ ਕੱਢ ਲੀਵੇ ਅੱਜ ਛੱਡ ਦੇ ਮੁਲਾਜੇਦਾਰਾ ਕੱਲ ਪਾਵੇ ਜਿੰਦ ਕੱਢ ਲੀਵੇ ਅੱਜ ਛੱਡ ਦੇ ਮੁਲਾਜੇਦਾਰਾ ਗੱਲਾਂ ਬਹੁਤ ਹੁੰਦੀਆਂ ਨੇ ਕਿ ਗੋਲੀ ਮਾਰ ਦਿੱਤੀ ਗਈ ਅਜਿਹੀ ਗਾਇਕੀ ਅੱਗੇ ਲੈ ਕੇ ਆਉਂਦੇ ਸੀ ਆ ਰੀਜ਼ਨ ਸੀ ਆ ਰੀਜ਼ਨ ਸੀ ਕੋਈ ਸੀ ਇੰਡਸਟਰੀ ਵਿੱਚ ਇਹ ਗੱਲਾਂ ਤਾਂ ਮੈਂ ਹਜੇ ਤੱਕ ਤਕਰੀਬਨ ਮੈਨੂੰ ਫੋਨ ਆਉਂਦੇ ਰਹਿੰਦੇ ਨੇ ਮੈਂ ਸੁਣਦਾ ਹੀ ਰਹਿਣਾ ਪਰ ਜੋ ਸੱਚਾਈ ਆ ਉਹ ਸਭ ਨੂੰ ਪਤਾ ਹੀ ਹੈ ਕਹਿੰਦੇ ਆ ਉਹ ਇਹ ਚੀਜ਼ ਨਹੀਂ ਦੇਖਦੇ ਤੁਸੀਂ ਇਹ ਵੀ ਦੇਖੋ ਉਹਨਾਂ ਨੇ ਜੋ ਧਾਰਮਿਕ ਗਾਇਆ ਜੋ ਲੋਕ ਤੱਥ ਗਾਏ ਜੋ ਸੱਚਾਈਆਂ ਗਾਈਆਂ ਉਹ ਵੀ ਤਾਂ ਹੈ ਨਾ ਉਸ ਟਾਈਮ ਤੇ ਕੋਈ ਇੰਡਸਟਰੀ ਦਾ ਜਾਂ ਕੋਈ ਅਜਿਹਾ ਬੰਦਾ ਸੀ ਜਿਹੜਾ ਆ ਕੇ ਕਹਿੰਦਾ ਸੀ ਵੀ ਜੈਮਨ ਨਹੀਂ ਉਹ ਬਿਲਕੁਲ ਸਹੀ ਨੇ ਤੂੰ ਖੜ ਤੂੰ ਲੜ ਅਸੀਂ ਤੇਰੇ ਨਾਲ ਖੜੇ ਹਾਂ ਨਹੀਂ ਇੰਡਸਟਰੀ ਦਾ ਮੇਰੇ ਨਾਲ ਕੋਈ ਬੰਦਾ ਨਹੀਂ ਖੜਿਆ ਈਵਨ ਇੱਥੋਂ ਤੱਕ ਕਿ ਕੋਈ ਇੱਕ ਵਾਰ ਕਿਸੇ ਨੇ ਆ ਕੇ ਹਾਲ ਵੀ ਨਹੀਂ ਪੁੱਛਿਆ ਐਨੀਆਂ ਕੰਟਰੋਵਰਸੀਜ਼ ਹਾਂਜੀ ਐਨੀਆਂ ਗੱਲਾਂ ਸਮਾਜਿਕ ਤੌਰ ਤੇ ਉਹ ਤਾਨੇ ਠੀਕ ਹੈ ਕੋਈ ਸੀਗਾ ਨਾਲ ਖੜਨ ਵਾਲਾ ਨਹੀਂ ਕੋਈ ਨਹੀਂ ਸੀਗਾ ਜਦੋਂ ਨਾਨੀ ਨਾਨਾ ਜੀ ਪੂਰੇ ਹੋ ਗਏ ਉਦੋਂ ਬਾਅਦ ਤਾਂ ਬਿਲਕੁਲ ਹੀ ਸਿਰ ਤੋਂ ਹੱਥ ਪਰਮੇਸ਼ਵਰ ਦਾ ਹੀ ਸੀ ਬਸ ਫਿਰ ਕਦੀ ਜਦੋਂ ਤੁਸੀਂ ਟੇਪ ਰਿਲੀਜ਼ ਕਰ ਲਈ ਜਦੋਂ ਤੁਹਾਡੇ ਗਾਣੇ ਆਣੇ ਸ਼ੁਰੂ ਹੋਏ ਹੈ ਨਾ ਤਾਂ ਕਦੀ ਕਿਸੇ ਨੇ ਕਾਲ ਕਰਕੇ ਆ ਵੀ ਹਾਂ ਤੂੰ ਆਪਣੇ ਕਲੀਗ ਦਾ ਬੱਚਾ ਹੈ ਜਾਂ ਤੂੰ ਉਹਨਾਂ ਦਾ ਬੇਟਾ ਹੈ ਤੇ ਅਸੀਂ ਤੇਰੀ ਮਦਦ ਕਰਨਾ ਚਾਹੁੰਦੇ ਹਾਂ ਮਦਦ ਲਈ ਵੀ ਕਾਲ ਬਹੁਤ ਆਈਆਂ ਤੇ ਮੈਨੂੰ ਧਮਕੀਆਂ ਵੀ ਬਹੁਤ ਆਈਆਂ ਆਪਣੇ ਬਾਪ ਵਾਲਾ ਕੰਮ ਫੜ ਲਿਆ ਤੂੰ ਉਦਾਂ ਹੀ ਗਾਵੇਂਗਾ ਤੂੰ ਗੰਦ ਪਾਵੇਂਗਾ ਤੂੰ ਇਹ ਕਰੇਂਗਾ ਤੂੰ ਉਹ ਕਰੇਂਗਾ ਹੋ ਅੱਖਾਂ ਬਿੱਲੀਆਂ ਤੇ ਗੱਲਾਂ ਗੋਲ ਮੋਲ ਨਹੀਂ ਹੋ ਅੱਖਾਂ ਬਿੱਲੀਆਂ ਤੇ ਗੱਲਾਂ ਗੋਲ ਮੋਲ ਨਹੀਂ ਉਹ ਤੇਰਾ ਅੰਗ ਅੰਗ ਕਰਦਾ ਕਲੋਲ ਨਹੀਂ ਤੇਰਾ ਅੰਗ ਅੰਗ ਕਰਦਾ ਕਲੋਲ ਨਹੀਂ ਹਾਏ ਆਸ਼ਿਕ ਮਾਰੇਗੀ ਉਹ ਫਿਰਦੀਆਂ ਖੁੰਭ ਵਾਂਗੂ ਨਿਕਰੀ ਨੀ ਕੈਰ ਗੁਜ਼ਾਰੇਗੀ ਹਾਏ ਫਿਰਦੀਆਂ ਖੁੰਭ ਵਾਂਗੂ ਨਿਕਰੀ ਨੀ ਕੈਰ ਗੁਜ਼ਾਰੇ ਕਦੀ ਕਿਸੇ ਮਿਊਜ਼ਿਕ ਲੈਵਲ ਦੇ ਲਈ ਜਾਂ ਮਿਊਜ਼ਿਕ ਕੰਪਨੀ ਦੇ ਕੋਲ ਤੁਸੀਂ ਗਏ ਹੋ ਜਾ ਕੇ ਰੈਫਰੈਂਸ ਪ੍ਰੋਪਰ ਦਿੱਤਾ ਹੋਵੇ ਵੀ ਹਾਂ ਮੈਂ ਉਹਨਾਂ ਦਾ ਬੇਟਾ ਦੇਖੋ ਆਹ ਮੇਰੇ ਗੀਤ ਹੈ ਆਹ ਆਏ ਨੇ ਆਹ ਫਿਰ ਵੀ ਚੱਲਿਆ ਅਤੇ ਉਸ ਤੋਂ ਬਾਅਦ ਵੀ ਉਹਨਾਂ ਨੇ ਕਿਹਾ ਹੋਵੇ ਵੀ ਨਹੀਂ ਤੂੰ ਚਮਕੀਲੇ ਦਾ ਮੁੰਡਾ ਹੈ ਚਮਕੀਲਾ ਨਹੀਂ ਤਾਂ ਹਾਂ ਹੈਗੇ ਇੱਦਾਂ ਦੇ ਮੈਂ ਚਲੋ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਇਸ ਟਾਈਮ ਹਾਈ ਲੈਵਲ ਦੀਆਂ ਕੰਪਨੀਆਂ ਹੋ ਕੁੜੀ ਅੱਗ ਦੀ ਨਾੜ ਨਿੱਤ ਜਾਂਦੀ ਆ ਟਾਲ ਅੱਗ ਦੀ ਨਾੜ ਨਿੱਤ ਜਾਂਦੀ ਆ ਟਾਲ ਅੱਖ ਦੱਬ ਕੇ ਨਮਾਣੀ ਕੁਝ ਕਹੇਗੀ ਤੇ ਗੱਬਰੂ ਦਾ ਕੱਢ ਕੇ ਕਾਲ ਜਾ ਉਹ ਗੱਬਰੂ ਦਾ ਕੱਢ ਕੇ ਕਾਲ ਜਾ ਲੈ ਗਈ ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਕਮਾਇਨੀ ਸ਼ਰਮਾ ਤੁਸੀਂ ਵੇਖ ਰਹੇ ਹੋ ਸਿਨੇ ਪੰਜਾਬੀ ਸਾਡੇ ਨਾਲ ਨੇ ਇੱਕ ਅਜਿਹੇ ਕਲਾਕਾਰ ਜਿਨ੍ਹਾਂ ਦੀ ਜ਼ਿੰਦਗੀ ਹਜੇ ਤੱਕ ਵੀ ਸਟਰਗਲਿੰਗ ਹੈ ਕਹਿੰਦੇ ਨੇ ਕਿ ਜੇ ਮਾਂ ਬਾਪ ਦਾ ਮਿਆਰ ਬਹੁਤ ਉੱਚਾ ਹੋਵੇ ਜੇ ਉਹਨਾਂ ਦੀ ਕਲਾ ਦੀ ਹਾਈਪ ਬਹੁਤ ਜ਼ਿਆਦਾ ਹੋਵੇ ਤਾਂ ਉਹਨਾਂ ਦੇ ਬੱਚੇ ਖੁਸ਼ਕਿਸਮਤ ਹੁੰਦੇ ਨੇ ਕਿਉਂਕਿ ਮਾਂ ਪਿਓ ਦੀ ਗੁੜਤੀ ਉਹਨਾਂ ਦੀ ਜ਼ਿੰਦਗੀ ਨੂੰ ਸਵਾਰ ਦਿੰਦੀ ਹੈ ਉਹਨਾਂ ਦੀ ਮਿਹਨਤ ਅਤੇ ਉਹਨਾਂ ਦਾ ਨਾਮ ਉਹਨਾਂ ਨੂੰ ਇੱਕ ਖੂਬਸੂਰਤ ਅਤੇ ਇੱਕ ਉਜਾਲੇ ਵਾਲੀ ਜ਼ਿੰਦਗੀ ਦੇ ਜਾਂਦਾ ਹੈ ਪਰ ਅਜਿਹਾ ਹਰੇਕ ਵਾਰ ਸੱਚ ਨਹੀਂ ਹੁੰਦਾ ਕਿਉਂਕਿ ਅੱਜ ਜਿਹੜੇ ਕਲਾਕਾਰ ਸਾਡੇ ਨਾਲ ਮੌਜੂਦ ਨੇ ਬਿਨਾਂ ਸ਼ੱਕ ਉਹਨਾਂ ਦੇ ਮਾਂ ਅਤੇ ਉਹਨਾਂ ਦੇ ਬਾਪ ਨੇ ਇੱਕ ਉੱਚਾ ਮਿਆਰ ਹਾਸਿਲ ਕੀਤਾ ਉੱਚਾ ਨਾਮ ਬਣਾਇਆ ਔਰ ਹਮੇਸ਼ਾ ਦੇ ਲਈ ਅਮਰ ਹੋ ਗਏ ਲੇਕਿਨ ਬਾਵਜੂਦ ਉਸਦੇ ਉਹਨਾਂ ਦਾ ਸਾਥ ਨਾ ਮਿਲ ਪਾਉਣ ਕਰਕੇ ਅੱਜ ਵੀ ਉਹਨਾਂ ਦੀ ਜ਼ਿੰਦਗੀ ਇੱਕ ਸੰਘਰਸ਼ ਭਰੀ ਜ਼ਿੰਦਗੀ ਹੈ ਸਾਡੇ ਨਾਲ ਨੇ ਸਤਿ ਸ਼੍ਰੀ ਅਕਾਲ ਜੈਮਨ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਥੈਂਕ ਯੂ ਮੈਮ ਥੈਂਕ ਯੂ ਸੋ ਜਿੰਨੀ ਵੀ ਗੱਲ ਕੀਤੀ ਜਾਵੇ ਜਿੰਨੀ ਲੰਬੀ ਇੰਟਰੋਡਕਸ਼ਨ ਮਰਜ਼ੀ ਦਿੱਤੀ ਜਾਵੇ ਜੈਮਨ ਘੱਟ ਹੈ ਹਾਂਜੀ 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 ਲੇਕਿਨ ਫਿਰ ਵੀ ਅੱਜ ਅਸੀਂ ਤੁਹਾਡੇ ਨਾਲ ਬੈਠੇ ਹਾਂ ਹਾਂਜੀ ਪਹਿਲੀ ਗੱਲ ਤਾਂ ਇੱਕ ਝਲਕ ਤੁਹਾਡੇ ਵਿੱਚੋਂ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਸੋ ਪਰਮਾਤਮਾ ਨੇ ਉਹਨਾਂ ਨੂੰ ਉਹ ਨਾਮ ਤੇ ਨਾਮ ਦੇ ਨਾਲ ਉਹ ਸ਼ੋਭਾ ਜਿਹੜੀ ਬਖਸ਼ੀ ਹੈ ਹਾਂਜੀ ਹਾਂਜੀ ਸੋ ਤੁਸੀਂ ਉਸ ਦੇ ਨਾਲ ਬਲੈਸਡ ਹੋ ਹਾਂਜੀ ਪਰ ਬਿਨਾਂ ਮਾਂ-ਬਾਪ ਤੋਂ ਇੱਕ ਬੱਚਾ ਪੂਰੀ ਜ਼ਿੰਦਗੀ ਸਟਰਗਲ ਕਰਦਾ ਆ ਰਿਹਾ ਹੈ ਦੇਖਿਆ ਜਾਵੇ ਤੇ ਸ਼ਾਇਦ ਉਹ ਹੁੰਦੇ ਤੇ ਸ਼ਾਇਦ ਸਟਰਗਲ ਹੀ ਨਾ ਹੁੰਦਾ ਬਿਲਕੁਲ ਜੀ ਲੇਕਿਨ ਉਹ ਤਕਲੀਫ ਉਹ ਦਰਦ ਜੈਮਨ ਦੇ ਦਿਲ ਦੇ ਵਿੱਚ ਅੱਜ ਵੀ ਦੱਬਿਆ ਹੋਇਆ ਨਾ ਬਿਲਕੁਲ ਜੀ ਬਿਲਕੁਲ ਬਿਲਕੁਲ ਉਹ ਤਾਂ ਸਾਰੀ ਉਮਰ ਰਹਿਣਾ ਮੈਡਮ ਕਿਉਂਕਿ ਮਾਂ-ਬਾਪ ਦਾ ਤੁਹਾਨੂੰ ਪਤਾ ਘਾਟਾ ਜਿਹੜਾ ਉਹ ਕਿਤੇ ਵੀ ਨਹੀਂ ਪੂਰਾ ਹੁੰਦਾ ਅਤੇ ਨਾਲੇ ਇੰਨਾ ਵੱਡਾ ਨਾਮ ਹੋਣ ਦੇ ਬਾਵਜੂਦ ਵੀ ਅਤੇ ਮੈਂ ਤਾਂ ਬਚਪਨ ਤੋਂ ਹੀ ਇਹ ਸੰਤਾਪ ਭੋਗ ਰਿਹਾ ਜੀ ਜੀ ਜਦੋਂ ਤੁਹਾਨੂੰ ਕਾਫੀ ਟਾਈਮ ਬਾਅਦ ਪਹਿਲੇ ਤੇ ਪਤਾ ਲੱਗਿਆ ਸੀਗਾ ਇਸ ਚੀਜ਼ ਦਾ ਹਾਂ ਬਿਲਕੁਲ ਬਿਲਕੁਲ ਮੈਨੂੰ 11 12 ਸਾਲ ਦਾ ਜਦੋਂ ਮੈਂ ਹੋ ਗਿਆ ਸੀ ਉਦੋਂ ਮੈਨੂੰ ਪਤਾ ਲੱਗਿਆ ਕਿ ਇਹ ਮੇਰੇ ਪੇਰੈਂਟਸ ਨੇ ਹਾਂਜੀ ਨਹੀਂ ਤੇ ਮੈਨੂੰ ਐਂ ਹੀ ਸੀਗਾ ਕਿ ਮੇਰੇ ਨਾਨੀ ਨਾਨਾ ਜੀ ਇਹੀ ਮੇਰੇ ਮਮ ਡੈਡ ਨੇ ਰਾਈਟ ਹਾਂ ਇੱਕ ਇੱਕ ਬੱਚਾ ਪਿੰਡ ਦੇ ਵਿੱਚ
ਜਾਂਦਾ ਹੈ, ਖੇਡਦਾ ਹੈ, ਠੀਕ ਹੈ, ਬਾਕੀ ਬੱਚਿਆਂ ਦੇ ਚਾਅ ਪੂਰੇ ਹੁੰਦੇ ਵੇਖਦਾ ਹੈ, ਉਹਨਾਂ ਨੂੰ ਉਹਨਾਂ ਦੇ ਮਾਂ ਪਿਓ ਦੇ ਨਾਲ ਘੁੰਮਦਿਆਂ ਹੋਇਆ ਵੇਖਦੇ। ਜੈਮਨ ਜਦੋਂ ਇਹ ਚੀਜ਼ਾਂ ਵੇਖਦਾ ਸੀਗਾ, ਕਿਉਂਕਿ ਤੁਹਾਡੇ ਨਾਨਾ ਹੀ ਐਕਸਪਾਇਰ ਹੋ ਗਏ ਸੀ, ਹੈ ਨਾ, ਇੱਕ ਟਾਈਮ ਤੇ 96 ਦੇ ਵਿੱਚ ਹੋ ਗਏ ਸੀ। ਹਾਂ, ਤੇ ਜਦੋਂ ਤੁਸੀਂ ਉਹਨਾਂ ਬੱਚਿਆਂ ਨੂੰ ਦੇਖਦੇ ਸੀ, ਜੈਮਨ ਕੀ ਮਹਿਸੂਸ ਹੁੰਦਾ ਸੀ ਜਦੋਂ ਪਤਾ ਵੀ ਲੱਗ ਗਿਆ ਸੀਗਾ ਕਿ ਮੇਰੇ ਮਾਂ ਬਾਪ ਦਾ ਤੇ ਇੰਨਾ ਨਾਮ ਸੀਗਾ ਪਰ ਅੱਜ ਉਹ ਹੈ ਹੀ ਨਹੀਂ? ਹਾਂ ਹਾਂ, ਮਹਿਸੂਸ ਇੱਦਾਂ ਹੁੰਦਾ ਸੀ ਕਿ ਬਹੁਤ ਕਮੀ ਲੱਗਦੀ ਸੀਗੀ, ਕਿ ਬਹੁਤ ਕੁਛ ਜੋ ਸਿੱਖਣਾ ਸੀਗਾ ਮਾਂ ਬਾਪ ਕੋਲੋਂ ਸਿੱਖਦਾ ਬੱਚਾ ਉਹ ਨਹੀਂ ਮਿਲਿਆ ਸਿੱਖਣ ਨੂੰ, ਅਤੇ ਉਹਨਾਂ ਨੂੰ ਜੋ ਕਰਦੇ ਨੇ ਦੇਖਦੇ ਨੇ ਉਹੀ ਮਤਲਬ ਐਕਸੈਪਟ ਨਹੀਂ ਹੋਇਆ ਕੁਛ ਵੀ। ਜੀ ਹਾਂਜੀ। ਸੋ ਕਹਿੰਦੇ ਆ ਕਿ ਜੇ ਮਾਂ ਜਾਂ ਬਾਪ ਦੋਨਾਂ ਵਿੱਚੋਂ ਇੱਕ ਕਾਮਯਾਬ ਹੋਵੇ, ਇੱਥੇ ਤਾਂ ਦੋਨੋਂ ਕਾਮਯਾਬ ਸੀ, ਦੋਨੋਂ ਕਾਮਯਾਬ ਤੇ ਉਹਨਾਂ ਦੀ ਟੌਰ ਬੱਚੇ ਦੇ ਨਾਲ ਜੁੜ ਜਾਂਦੀ ਹੈ। ਹਾਂਜੀ। ਪਰ ਜੈਮਨ ਦੇ ਨਾਲ ਵਿਚਾਰਾ ਜੁੜਿਆ ਰਹਿ ਗਿਆ। ਬਿਲਕੁਲ ਜੀ, ਬਿਲਕੁਲ। ਬਾਕੀ ਫਿਰ ਵੀ ਸਰੋਤਿਆਂ ਵੱਲੋਂ ਬਹੁਤ ਪਿਆਰ ਮਿਲਿਆ, ਹੁਣ ਵੀ ਮਿਲਦਾ, ਅਤੇ ਮੋਮ ਡੈਡ ਦਾ ਐਡਾ ਵੱਡਾ ਨਾਮ ਆ, ਇੱਦਾਂ ਲੱਗਦਾ ਜਿੱਦਾਂ ਨਾਲ ਹੀ ਹੁੰਦੇ ਨੇ ਜਦ ਵੀ ਮੈਂ ਯਾਦ ਕਰਦਾ। ਜੀ। ਸੋ ਤੁਸੀਂ 4 ਸਾਲ ਦੇ ਸੀ ਆਈ ਗੈਸ? ਹਾਂ, ਘਰ ਦਾ। ਹਾਂ, 4 ਸਾਲ ਦਾ ਸੀਗਾ ਮੈਂ। ਉਹ ਕੱਠ ਯਾਦ ਹੈ? ਹਾਂ ਬਿਲਕੁਲ। ਜਿਸ ਵਕਤ ਆ ਸਭ ਕੁਝ ਹੋਇਆ? ਹਾਂ, ਉਦੋਂ ਮੈਨੂੰ ਹਲਕੀ ਹਲਕੀ ਝਲਕਾ, ਬਹੁਤ ਛੋਟਾ ਸੀਗਾ ਮੈਂ ਜੀ, ਤੇ ਘਰ ਦੇ ਜਿੱਥੇ ਉਹਨਾਂ ਦੀ ਡੈਡ ਬੋਡੀ ਪਾਈ ਹੋਈ ਸੀਗੀ ਇੱਦਾਂ ਹੀ ਸਾਰੇ ਬੈਠੇ ਹੋਏ ਸੀਗੇ, ਤੇ ਮੈਂ ਵੀ ਉੱਥੇ ਫਿਰਦਾ ਸੀਗਾ, ਪਰ ਉਦੋਂ ਇੰਨਾ ਮਤਲਬ ਇਹੀ ਸੀਗਾ ਕਿ ਬਈ ਡੈਡ, ਹਾਂ, ਅਹਿਸਾਸ ਸੀਗਾ, ਤੇ ਹੌਲੀ ਹੌਲੀ ਪਤਾ ਲੱਗਿਆ ਕਿ ਉਹਦਾ ਮੋਮ ਡੈਡ ਸੀਗੇ। ਜੀ। ਤੁਸੀਂ ਕੁਆਲੀਫਿਕੇਸ਼ਨ ਕੀ ਹੈ ਤੁਹਾਡੀ, ਕਿੰਨਾ ਪੜ੍ਹਿਓ? ਮੈਂ ਪਲੱਸ ਟੂ, ਉਹਦੇ ਵਿੱਚ ਮੇਰੀ ਪਲੱਸ ਟੂ ਕਲੀਅਰ ਨਹੀਂ ਹੋਈ ਸੀਗੀ। ਜੀ। ਹਾਂਜੀ। ਵਜ੍ਹਾ ਬਸ ਇੱਦਾਂ ਹੀ ਕੁਛ ਹੌਲੀ ਹੌਲੀ ਜੀ ਘੱਟਦੇ ਗਏ, 96 'ਚ ਨਾਨਾ ਜੀ ਪੂਰੇ ਹੋ ਗਏ, ਅਤੇ ਹੌਲੀ 2011 'ਚ ਨਾਨੀ ਪੂਰੇ ਹੋ ਗਏ, ਅਤੇ ਫਿਰ ਉਹਦੇ ਕਰਕੇ ਘਰ ਦੀਆਂ ਜ਼ਿੰਮੇਵਾਰੀਆਂ ਬਹੁਤ ਪੈ ਗਈਆਂ, ਅਤੇ ਉਹਦੇ ਨਾਲ ਸਟੱਡੀ ਵਿੱਚ ਹੀ ਰਹਿ ਗਈ ਥੋੜ੍ਹਾ, ਫਿਰ ਕੋਈ ਝਿੜਕਣ ਵਾਲਾ ਨਹੀਂ ਸੀਗਾ, ਅਤੇ ਉਹਦੇ ਨਾਲ ਵੀ ਤੁਹਾਨੂੰ ਪਤਾ ਫਰਕ ਪੈਂਦਾ। ਕਿੰਨਾ ਕੁ ਇਕੱਲਾਪਨ ਹੰਢਾਇਆ ਔਰ ਉਸ ਇਕੱਲੇਪਨ ਨੂੰ ਕਿਸ ਤਰ੍ਹਾਂ ਜਿਉਂਦੇ ਆਏ ਹੋ ਹੁਣ ਤੱਕ, ਕਿਉਂਕਿ ਡਿੱਗ ਰਹੇ ਹੋ, ਉੱਠ ਰਹੇ ਹੋ, ਕਰੀਅਰ ਵੀ ਹੈ, ਫੈਮਿਲੀ ਵੀ ਹੈ? ਬਹੁਤ ਜ਼ਿਆਦਾ। ਵੈਸੇ ਆਈ ਮੀਨ ਇਹ ਬਹੁਤ ਡਿਫਿਕਲਟ ਹੈ, ਇਹ ਸੰਤਾਪ ਭੋਗਣਾ ਜਿਹਨੂੰ ਕਹਿੰਦੇ ਨੇ, ਹੈ ਨਾ? ਬਿਲਕੁਲ। ਕਿੰਨਾ ਕੁ ਇਕੱਲਾਪਨ ਤੁਸੀਂ ਹੰਢਾਇਆ ਔਰ ਕਿਸ ਤਰ੍ਹਾਂ ਉਸ ਚੀਜ਼ ਨੂੰ ਜ਼ਿੰਦਗੀ 'ਚ ਅੱਗੇ ਕੀਤਾ? ਰਿਸ਼ਤੇਦਾਰ ਪਿੱਛੇ ਵੀ ਹੋਏ ਹੋਣਗੇ, ਸੋਸਾਇਟੀ ਵੀ ਮਾੜੀ ਹੋਈ ਹੋਊਗੀ, ਕਿਉਂਕਿ ਜਿਹਦੇ ਸਿਰ ਤੇ ਮਾਂ ਪਿਓ ਦੀ ਡਾਂਗ ਨਹੀਂ ਗੀ, ਮੈਨੂੰ ਲੱਗਦਾ ਇੱਕ ਉਮਰ ਦੇ ਵਿੱਚ ਹੱਥ ਪੈਰ ਦੋਨੋਂ ਹੀ ਜਿਹੜੇ ਆਪਣੇ ਲੜਖੜਾਉਂਦੇ ਨੇ ਜੀ। ਬਿਲਕੁਲ। ਬਚਪਨ ਦੇ ਵਿੱਚ ਹੀ ਥੋੜ੍ਹਾ ਗਲਤ ਸੰਗਤ ਹੋ ਜਾਣਾ, ਕਿਉਂਕਿ ਡਰ ਨਹੀਂ ਹੈਗਾ ਸੀਗਾ, ਅਤੇ ਉਹਦੇ 'ਚੋਂ ਵੀ ਨਿਕਲਿਆ, ਸਟੱਡੀ ਕੀਤੀ ਉਹਦੇ 'ਚੋਂ ਵੀ ਨਿਕਲ ਗਿਆ, ਅਤੇ ਸਟਰਗਲ ਕਰ ਰਹੇ ਹਾਂ ਉਹਦੇ ਵਿੱਚ ਵੀ, ਹੁਣ ਚੱਲੀ ਜਾ ਰਿਹਾ, ਮਤਲਬ ਸਾਰਾ ਕੁਛ ਆਪ ਹੀ ਭੋਗ ਰਹੇ ਹਾਂ। ਕਮਾਈ ਦਾ ਸਾਧਨ ਕੀ ਸੀਗਾ? ਕਮਾਈ ਦਾ ਸਾਧਨ ਇੱਦਾਂ ਸੀਗਾ, ਥੋੜ੍ਹੇ ਬਹੁਤੇ ਜਿਹੜੇ ਮੋਮ ਡੈਡ ਨੇ ਪੈਸੇ ਜੋੜੇ ਹੋਏ ਸੀਗੇ, ਅਤੇ ਉਹ ਸੀਗੇ, ਬਾਕੀ ਰੋਇਲਟੀ ਵਗੈਰਾ ਆਉਂਦੀ ਆ, ਬਾਕੀ ਮੇਰੇ ਸ਼ੋਅ ਵਗੈਰਾ ਲੱਗੀ ਜਾਂਦੇ ਆ, ਬਸ ਕਿਰਪਾ। ਫਿਰ ਤੁਸੀਂ ਗੁੜਤੀ 'ਚ ਹੀ ਸੰਗੀਤ ਲਿਆ, ਸੁਰ ਲਏ, ਜਾਂ ਫਿਰ ਤੁਸੀਂ ਸਿੱਖਿਆ ਵੀ? ਨਹੀਂ, ਮੈਂ ਸਿੱਖਿਆ ਵੀ। ਸਿੱਖਿਆ ਵੀ? ਕਦੋਂ ਲੱਗਿਆ ਕਿ ਮੈਨੂੰ ਹੁਣ ਸੰਗੀਤ ਸਿੱਖ ਲੈਣਾ ਚਾਹੀਦਾ, ਔਰ ਬਾਂਹ ਕਿੰਨੇ ਫੜੀ ਤੁਹਾਡੀ? ਮੈਂ ਲੱਗਿਆ ਸੀਗਾ ਜੀ 24-25 ਸਾਲ ਦੀ ਉਮਰ 'ਚ ਲੱਗਿਆ ਸੀਗਾ ਸਿੱਖਣ ਜੀ। ਪਹਿਲਾਂ ਮੈਂ ਬਿੱਟੂ ਉਸਤਾਦ ਜੀ ਕੋਲੇ ਜਾਂਦਾ ਰਿਹਾ, ਮੇਰੇ ਬੈਂਜੋ ਵਾਲੇ, ਉਹਨਾਂ ਕੋਲੇ ਸਿੱਖਦਾ ਰਿਹਾ, ਮਤਲਬ ਤੁਰ ਫਿਰ ਕੇ ਬੰਦਾ ਸਿੱਖਦਾ। ਹਾਂਜੀ। ਹੁਣ ਮੈਂ ਆਪਣੇ ਬੱਲੂ ਉਸਤਾਦ ਜੀ ਕੋਲੋਂ ਸਿੱਖ ਰਿਹਾ, ਉਹਨਾਂ ਕੋਲੋਂ ਵੀ ਬਹੁਤ ਕੁਛ ਸਿੱਖਣ ਨੂੰ ਮਿਲ ਰਿਹਾ, ਇੱਦਾਂ ਮਤਲਬ ਸਿੱਖੀ ਜਾ ਰਿਹਾ। ਪਰ 24-25 ਸਾਲ ਬਹੁਤ ਲੇਟ ਨੇ, ਪਹਿਲਾਂ ਕਿਉਂ ਨਹੀਂ ਸ਼ੁਰੂ ਕੀਤਾ? ਪਹਿਲਾਂ ਇੱਦਾਂ ਹੋ ਗਿਆ ਸੀਗਾ ਕੁਛ, ਮੇਰੇ ਤੇ ਮੋਮ ਡੈਡ ਦਾ ਜਿਹੜਾ ਕੇਸ ਚੱਲਦਾ ਸੀਗਾ ਉਹ ਤਰੀਕਾਂ 'ਤੇ ਜਾਣਾ ਪੈਂਦਾ ਸੀਗਾ, ਫਿਰ ਮੇਰਾ ਰੋਇਲਟੀ ਲਈ ਕੇਸ ਚੱਲਿਆ, ਉਹਦੀਆਂ ਤਰੀਕਾਂ 'ਤੇ ਜਾਣਾ ਪੈਂਦਾ ਸੀਗਾ, ਉਹਦੇ ਕਰਕੇ ਫਿਰ ਮੇਰਾ ਸਕੂਲ ਮਿਸ ਹੋ ਜਾਂਦਾ ਸੀ ਵਿੱਚ। ਇੰਨੀਆਂ ਕੰਟਰੋਵਰਸੀਸ, ਹਾਂਜੀ, ਇੰਨੀਆਂ ਗੱਲਾਂ ਸਮਾਜਿਕ ਤੌਰ 'ਤੇ, ਉਹ ਤਾਨੇ, ਠੀਕ ਹੈ, ਕੋਈ ਸੀਗਾ ਨਾਲ ਖੜਨ ਵਾਲਾ? ਨਹੀਂ, ਕੋਈ ਨਹੀਂ ਸੀਗਾ। ਜਦੋਂ ਨਾਨੀ ਨਾਨਾ ਜੀ ਪੂਰੇ ਹੋ ਗਏ, ਉਦੋਂ ਬਾਅਦ ਤਾਂ ਬਿਲਕੁਲ ਹੀ ਸਿਰ ਤੋਂ ਹੱਥ ਪਰਮੇਸ਼ਵਰ ਦਾ ਹੀ ਸੀ ਬਸ ਫਿਰ। ਤੇ ਜਦੋਂ ਤਰੀਕਾਂ 'ਤੇ ਜਾਣਾ ਪੈਂਦਾ ਸੀ, ਜਦੋਂ ਲੋਕਾਂ ਦੀਆਂ ਗੱਲਾਂ ਵੀ ਨਾਲ ਨਾਲ ਸੁਣਦੇ ਸੀ, ਉਸ ਟਾਈਮ 'ਤੇ ਜੈਮਨ ਕੀ ਮਹਿਸੂਸ ਕਰਦਾ ਸੀ? ਉਸ ਟਾਈਮ 'ਤੇ ਜੈਮਨ ਨੂੰ ਜ਼ਿੰਦਗੀ ਕਿਹੋ ਜਿਹੀ ਲੱਗਦੀ ਸੀ? ਜ਼ਿੰਦਗੀ ਇੱਦਾਂ ਲੱਗਦੀ ਸੀਗੀ ਕਿ ਬਹੁਤ ਇੱਦਾਂ ਸੈਡ ਬੈਡ ਫੀਲ ਹੁੰਦਾ ਸੀਗਾ ਕਿ ਇਹ ਸਾਰਾ ਕੁਛ ਮੋਮ ਡੈਡ ਦੇ ਪੂਰੇ ਹੋਣ ਕਰਕੇ ਹੋਇਆ, ਜੇ ਉਹ ਅੱਜ ਹੁੰਦੇ ਨਾ ਹੀ ਮੈਨੂੰ ਕਚਹਿਰੀਆਂ 'ਚ ਰੁਲਣਾ ਪੈਂਦਾ, ਨਾ ਹੀ ਮੇਰੀ ਸਟੱਡੀ ਵਿੱਚ ਰਹਿੰਦੀ, ਨਾ ਹੀ ਇੰਨਾ ਵਿਛੋੜਾ ਪੈਂਦਾ, ਸਾਡੇ ਜਿਹੜੇ ਜੀ ਵੀ ਇੱਦਾਂ ਨਾਨਕੇ 'ਚੋਂ ਮੇਰੇ ਸਿਰਫ 2 ਜਾਣੇ ਹੀ ਰਹਿ ਗਏ ਜੀ, ਠੀਕ ਹੈ, ਮਤਲਬ ਉਦੋਂ ਇੰਨਾ ਬੈਡ ਫੀਲ ਹੁੰਦਾ ਸੀਗਾ, ਮਨ ਟੁੱਟ ਜਾਣਾ ਅੰਦਰੋਂ ਅੰਦਰੀ, ਫਿਰ ਬਸ ਫਿਰ ਮਨ ਨੂੰ ਸਮਝਾਉਣਾ, ਫਿਰ ਖੜੇ ਹੋ ਜਾਣਾ ਕਿ ਚਲੋ ਜਿਹਦਾ ਕੋਈ ਨਹੀਂ ਹੁੰਦਾ ਉਹਦਾ ਰੱਬ ਹੁੰਦਾ ਜੀ। ਗੱਲਾਂ ਬਹੁਤ ਹੁੰਦੀਆਂ ਨੇ ਕਿ
ਗੋਲੀ ਮਾਰ ਦਿੱਤੀ ਗਈ ਅਜਿਹੀ ਗਾਇਕੀ ਅੱਗੇ ਲੈ ਕੇ ਆਉਂਦੇ ਸੀ ਆ ਰੀਜ਼ਨ ਸੀ ਆ ਰੀਜ਼ਨ ਸੀ ਕੋਈ ਸੀ ਇੰਡਸਟਰੀ ਵਿੱਚ ਇਹ ਗੱਲਾਂ ਤਾਂ ਮੈਂ ਹਜੇ ਤੱਕ ਤਕਰੀਬਨ ਮੈਨੂੰ ਫੋਨ ਆਉਂਦੇ ਰਹਿੰਦੇ ਨੇ ਮੈਂ ਸੁਣਦਾ ਹੀ ਰਹਿਣਾ ਜੀ ਪਰ ਜੋ ਸੱਚਾਈ ਆ ਉਹ ਸਭ ਨੂੰ ਪਤਾ ਹੀ ਹੈ ਜੀ ਕੋਈ ਉਹਨਾਂ ਦਾ ਗੀਤ ਇਦਾਂ ਦਾ ਨਹੀਂ ਸੀਗਾ ਉਹਨਾਂ ਦੇ ਧਾਰਮਿਕ ਗੀਤ ਵੀ ਨੇ ਠੀਕ ਆ ਉਹਨਾਂ ਦੇ ਦੁਗਾਣੇ ਵੀ ਨੇ ਉਹਨਾਂ ਦੇ ਸੋਲੋ ਵੀ ਆ ਉਹਨਾਂ ਦੇ ਲੋਕ ਤੱਥ ਵੀ ਆ ਇਹ ਚੀਜ਼ਾਂ ਨੂੰ ਕਈ ਲੋਕ ਜਿਹੜਾ ਮਾੜਾ ਕਹਿੰਦੇ ਆ ਉਹ ਇਹ ਚੀਜ਼ ਨਹੀਂ ਦੇਖਦੇ ਤੁਸੀਂ ਇਹ ਵੀ ਦੇਖੋ ਉਹਨਾਂ ਨੇ ਜੋ ਧਾਰਮਿਕ ਗਾਇਆ ਜੋ ਲੋਕ ਤੱਥ ਗਾਏ ਜੋ ਸੱਚਾਈਆਂ ਗਾਈਆਂ ਉਹ ਵੀ ਤਾਂ ਹੈ ਨਾ ਜੀ ਮੈਨੂੰ ਤਾਂ ਕੋਈ ਇਦਾਂ ਦਾ ਲੱਗਿਆ ਨਹੀਂ ਉਹਨਾਂ ਦਾ ਜੀ ਤੁਸੀਂ ਕਹਿਣਾ ਚਾਹੁੰਦੇ ਹੋ ਇਲਜ਼ਾਮਾਤ ਵੀ ਇਸ ਕਰਕੇ ਨੇ ਕਿਉਂਕਿ ਉਹ ਜਵਾਬ ਦੇਣ ਲਈ ਖੁਦ ਹੀ ਨਹੀਂ ਗਏ ਹਾਂਜੀ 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 ਹੈ ਨਾ ਸੋ ਉਸ ਟਾਈਮ ਤੇ ਕੋਈ ਇੰਡਸਟਰੀ ਦਾ ਜਾਂ ਕੋਈ ਅਜਿਹਾ ਬੰਦਾ ਸੀ ਜਿਹੜਾ ਆ ਕੇ ਕਹਿੰਦਾ ਸੀ ਵੀ ਜੈਮਨ ਨਹੀਂ ਉਹ ਬਿਲਕੁਲ ਸਹੀ ਨੇ ਤੂੰ ਖੜ ਤੂੰ ਲੜ ਅਸੀਂ ਤੇਰੇ ਨਾਲ ਖੜੇ ਹਾਂ ਨਹੀਂ ਇੰਡਸਟਰੀ ਦਾ ਮੇਰੇ ਨਾਲ ਕੋਈ ਬੰਦਾ ਨਹੀਂ ਖੜਿਆ ਈਵਨ ਇੱਥੋਂ ਤੱਕ ਕਿ ਕੋਈ ਇੱਕ ਵਾਰ ਕਿਸੇ ਨੇ ਆ ਕੇ ਹਾਲ ਵੀ ਨਹੀਂ ਪੁੱਛਿਆ ਜਿੰਨੇ ਵੀ ਬੰਦੇ ਪੁਰਾਣੇ ਸੀਗੇ ਕੋਈ ਵੀ ਨਹੀਂ ਆਇਆ ਇਹ ਮੈਂ ਮੂੰਹ ਤੇ ਉਹਨਾਂ ਦੇ ਗੱਲ ਕਹਿਣ ਨੂੰ ਤਿਆਰ ਹਾਂ ਜਿੱਥੇ ਮਰਜ਼ੀ ਕਰ ਲੈਣ ਮੇਰੇ ਨਾਲ ਗੱਲ ਜੀ ਵਿਆਹ ਹੋਇਆ ਫਿਰ ਤੁਹਾਡਾ ਹੈ ਨਾ ਹਾਂਜੀ ਲਵ ਮੈਰਿਜ ਸੀ ਜਾਂ ਫਿਰ ਉਹ ਵੀ ਰਿਸ਼ਤੇਦਾਰਾਂ ਨੇ ਕਰਤਾ ਕਿ ਮੁੰਡਾ ਇਕੱਲਾ ਹੈ ਤੇ ਚਲੋ ਟੱਬਰ ਆ ਜਾ ਲਵ ਵੀ ਸੀ ਅਰੇਂਜ ਵੀ ਸੀਗਾ ਜਿੱਥੇ ਮੈਂ ਬਿੱਟੂ ਉਸਤਾਦ ਜੀ ਕੋਲੇ ਸਿੱਖਦਾ ਸੀਗਾ ਉੱਥੇ ਹੀ ਉਹ ਆਉਂਦੇ ਸੀਗੇ ਸਟੱਡੀ ਕਰਨ 뮤직 ਦੀ ਜੀ ਤੇ ਹੌਲੀ ਹੌਲੀ ਤਿਆਰੀ ਕਰਨ ਲੱਗ ਗਏ ਅਸੀਂ ਤਿਆਰੀ ਕਰਦੇ ਕਰਦੇ ਫਿਰ ਮੇਰੀ ਪਹਿਲੀ ਟੇਪ ਆਈ ਗੁਰਮੀਤ ਰਾਮ ਐਮੀ ਜੀ ਨੇ ਕੀਤੀ ਸੀਗੀ ਆਸਟ੍ਰੇਲੀਆ ਤੋਂ ਉਹ ਭਾਜੀ ਨੇ ਮੇਰਾ ਕਾਫੀ ਸਾਥ ਦਿੱਤਾ ਹੁਣ ਵੀ ਉਹ ਕਰ ਰਹੇ ਆ ਮੇਰੇ ਨੰਬਰ ਆਈ ਜਾ ਰਹੇ ਆ ਮਾਰਕੀਟ ਦੇ ਵਿੱਚ ਤੇ ਮਤਲਬ ਫਿਰ ਵੀ ਪਰ ਜੋ ਘਾਟਾ ਸੀ ਉਹ ਨਹੀਂ ਪੂਰਾ ਹੋਇਆ ਜੀ ਮੈਂ ਜ਼ਰੂਰ ਜਾਣਨਾ ਚਾਹਾਂਗੀ ਜੈਮਨ ਜਦੋਂ ਅਸੀਂ ਮਿਹਨਤ ਕਰਦੇ ਹਾਂ ਨਾ ਜਦੋਂ ਅਸੀਂ ਕੰਮ ਕਰਦੇ ਹਾਂ ਤੇ ਅਸੀਂ ਬਹੁਤ ਉਮੀਦਾਂ ਰੱਖਦੇ ਹਾਂ ਕਿ ਸ਼ਾਇਦ ਹੁਣ ਕੁਝ ਹੋਊਗਾ ਹੁਣ ਕੁਝ ਹੋਊਗਾ ਬੰਦਾ ਕੰਮ ਹੀ ਤਾਂ ਕਰਦਾ ਜੀ ਕਿ ਉਮੀਦ ਹੁੰਦੀ ਹੈ ਉਮੀਦ ਹੁੰਦੀ ਹੈ ਉਹ ਉਮੀਦ ਕਿਸੇ ਵੀ ਕੁਝ 1% ਸਹੀ ਹੋਣੀ ਜਾਂ ਸੱਚੀ ਹੋਣੀ ਜਾਂ ਪੂਰੀ ਹੋਣੀ ਨਜ਼ਰ ਆ ਰਹੀ ਹੈ ਨਜ਼ਰ ਤਾਂ ਦੇਖੋ ਜੀ ਇਹ ਮੈਂ ਤਾਂ ਕਰਨ ਵਾਲਾ ਹਾਂ ਬਾਕੀ ਉਮੀਦ ਤੇ ਤੁਹਾਨੂੰ ਪਤਾ ਸਾਰੀ ਕਾਇਨਾਤ ਟਿਕੀ ਹੋਈ ਆ ਜੀ ਕਿਤੇ ਨਾ ਕਿਤੇ ਤਾਂ ਸੁਣੂਗਾ ਇੰਨਾ ਵੱਡਾ ਨਾਮ ਹੈ ਇੱਦਾਂ ਤਾਂ ਹੋ ਨਹੀਂ ਸਕਦਾ ਕਿ ਨਾ ਹੋਵੇ ਬਾਕੀ ਆਪਣੀ ਮਿਹਨਤ ਕਰੀ ਜਾਂਦੇ ਹਾਂ ਆਪਣਾ ਕੰਮ ਕਰੀ ਜਾਂਦੇ ਹਾਂ ਬਾਕੀ ਉਹ ਈਸ਼ਵਰ ਦੀ ਕਿਰਪਾ ਜਦੋਂ ਹੋਣੀ ਆ ਤੁਹਾਨੂੰ ਪਤਾ ਹੀ ਹੈ ਫਿਰ ਕਦੀ ਜਦੋਂ ਤੁਸੀਂ ਟੇਪ ਰਿਲੀਜ਼ ਕਰ ਲਈ ਜਦੋਂ ਤੁਹਾਡੇ ਗਾਣੇ ਆਉਣੇ ਸ਼ੁਰੂ ਹੋਏ ਹੈ ਨਾ ਤਾਂ ਕਦੀ ਕਿਸੇ ਨੇ ਕਾਲ ਕਰਕੇ ਆ ਵੀ ਹਾਂ ਤੂੰ ਆਪਣੇ ਕਲੀਗ ਦਾ ਬੱਚਾ ਹੈ ਜਾਂ ਤੂੰ ਉਹਨਾਂ ਦਾ ਬੇਟਾ ਹੈ ਅਤੇ ਅਸੀਂ ਤੇਰੀ ਮਦਦ ਕਰਨਾ ਚਾਹੁੰਦੇ ਹਾਂ ਜਾਂ ਤੁਸੀਂ ਕਦੀ ਕਿਸੇ ਕੋਲ ਗਏ ਕਿ ਮੈਂ ਉਹਨਾਂ ਦਾ ਮਤਲਬ ਦੱਸਿਆ ਹੋਵੇ ਹਾਂਜੀ ਹਾਂਜੀ ਨਹੀਂ ਮੈਨੂੰ ਕਾਲ ਵਗੈਰਾ ਤਾਂ ਬਹੁਤ ਆਈਆਂ ਮੈਨੂੰ ਮਦਦ ਲਈ ਵੀ ਕਾਲ ਬਹੁਤ ਆਈਆਂ ਅਤੇ ਮੈਨੂੰ ਧਮਕੀਆਂ ਵੀ ਬਹੁਤ ਆਈਆਂ ਇੱਕ ਮਿੰਟ ਮਦਦ ਲਈ ਕਾਲ ਕਿਹਦੀ ਆਈ ਪਹਿਲੇ ਤੇ ਮੈਨੂੰ ਪਹਿਲਾਂ ਤਾਂ ਮੇਰੀ ਗੁਰਮੀਤ ਭਾਜੀ ਨੇ ਬਾਂਹ ਫੜੀ ਹਾਂਜੀ ਉਹਨਾਂ ਨੇ ਮੇਰਾ ਚੋਗਾ ਟੇਪ ਕੀਤੀ ਚਮਕੀਲਾ ਚੋਗੇ ਦਾ ਫਿਰ ਰੱਬ ਤੇਰਾ ਭਲਾ ਕਰੇ ਹਾਂਜੀ ਠੀਕ ਆ ਮਤਲਬ ਟਰੈਕ ਆਉਂਦੇ ਰਹੇ ਹੁਣ ਵੀ ਮੈਂ ਉਹਨਾਂ ਨਾਲ ਕੰਮ ਕਰਦਾ ਪਿਆ ਹੈਗਾ ਹਾਂਜੀ ਗੁਰਮੀਤ ਭਾਜੀ ਦਾ ਵੀ ਮੈਂ ਥੈਂਕਸ ਕਹਿਣਾ ਜੀ ਠੀਕ ਆ ਤੇ ਕਰੀ ਜਾਂਦੇ ਹਾਂ ਜੀ ਜੀ ਧਮਕੀਆਂ ਕਿਉਂ ਧਮਕੀਆਂ ਮੋਮ ਡੈਡ ਕਰਕੇ ਇੱਕ ਵਾਰ ਮੈਨੂੰ ਇੰਗਲੈਂਡ ਤੋਂ ਫੋਨ ਆਇਆ ਆਉਂਦਾ ਸੀ ਦੂਸਰਾ ਜਿਹੜਾ ਕੰਪਿਊਟਰ ਵਾਲੇ ਨੰਬਰ ਨਹੀਂ ਹੁੰਦੇ ਜਿਹਦੇ 302-401 ਇੱਦਾਂ ਲਿਖਿਆ ਪਲੱਸ ਲਾ ਕੇ ਹਾਂ ਅਤੇ ਤੂੰ ਆਪਣੇ ਬਾਪ ਵਾਲਾ ਕੰਮ ਫੜ ਲਿਆ ਤੂੰ ਉੱਦਾਂ ਹੀ ਗਾਵੇਂਗਾ ਤੂੰ ਗੰਦ ਪਾਵੇਂਗਾ ਤੂੰ ਇਹ ਕਰੇਂਗਾ ਤੂੰ ਉਹ ਕਰੇਂਗਾ ਮੈਂ ਕਿਹਾ ਜੀ ਉਹਨਾਂ ਨੇ ਕੀ ਗੰਦ ਪਾਇਆ ਪਹਿਲਾਂ ਇਹ ਦੱਸੋ ਮੈਂ ਕਿਹਾ ਉਸ ਤੋਂ ਪਹਿਲਾਂ ਵੀ ਕਿੰਨੇ ਫਨਕਾਰ ਗਾਉਂਦੇ ਨੇ ਠੀਕ ਆ ਮਾਫ਼ ਕਰਨਾ ਜਿਹੜਾ ਕੋਈ ਬੁਰਾ ਨਾ ਮੰਨੇ ਅਤੇ ਸਾਰੇ ਗਾਉਂਦੇ ਨੇ ਉਹਨਾਂ ਨੇ ਮੈਂ ਕਿਹਾ ਇੱਦਾਂ ਦਾ ਕੀ ਕਰਤਾ ਕਿ ਜਿਹੜਾ ਉਹਨਾਂ ਦਾ ਮੌਤ ਦਾ ਕਾਰਨ ਬਣਾਤਾ ਤੁਸੀਂ ਸਾਡਾ ਸਾਰਾ ਟੱਬਰ ਰੋਲ ਕੇ ਰੱਖਤਾ ਅਤੇ ਫਿਰ ਮੈਨੂੰ ਇੱਕ ਹੋਰ ਬੰਦੇ ਦਾ ਅਮੈਰੀਕਾ ਤੋਂ ਫੋਨ ਆਇਆ ਉਹ ਵੀ ਮੈਨੂੰ ਇੱਦਾਂ ਹੀ ਕਵੇ ਮੈਂ ਕਿਹਾ ਭਰਾਵਾ ਮੈਂ ਤਾਂ ਕੰਮ ਕਰਨਾ ਮੈਂ ਕਿਹਾ ਮੈਂ ਤਾਂ ਆਪਣੇ ਪਿਓ ਦੀ ਸੀਟ ਸੰਭਾਲੀ ਹੋਈ ਆ ਮੈਂ ਪੋਤੀ ਸੰਭਾਲਦਾ ਮੈਂ ਜਿਹੜੇ ਹਾਲ 'ਚ ਹੋਊਂਗਾ ਮੈਂ ਕਿਹਾ ਮੈਂ ਲੱਗਿਆ ਹੋਇਆ ਕੋਈ ਗੱਲ ਨਹੀਂ ਮੈਂ ਕਿਹਾ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਮੈਂ ਕਿਹਾ ਮੈਂ ਤਾਂ ਇਹੀ ਕਰਨਾ ਬਿਲਕੁਲ ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਸੰਗੀਤ ਨੂੰ ਜੇਕਰ ਤੁਸੀਂ ਅੱਗੇ ਲੈ ਕੇ ਆਉਣਾ ਚਾਹੁੰਦੇ ਹੋ ਜੋ ਕਿ ਤੁਹਾਨੂੰ ਗੁੜਤੀ 'ਚ ਮਿਲਿਆ ਹੈ ਹਾਂਜੀ ਹਾਂਜੀ ਤੁਸੀਂ ਸ਼ਿੱਦਤ ਨਾਲ ਕੋਈ ਕੰਮ ਕਰਨਾ ਚਾਹੁੰਦੇ ਹੋ ਤੇ ਉਸ ਨੂੰ ਕਿਸੇ ਵੀ ਚੀਜ਼ ਦੇ ਨਾਲ ਕੰਪੇਅਰ ਕਰਕੇ ਗਲਤ ਕਰਾਰ ਕਰਾ ਦਿੱਤਾ ਹਾਂ ਹਾਂ ਬਿਲਕੁਲ ਬਿਲਕੁਲ ਹੈ ਨਾ ਸੋ ਹੁਣ ਫਿਊਚਰ ਨੂੰ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਹੁਣ ਕੌਣ ਖੜਿਆ ਤੁਹਾਡੇ ਨਾਲ ਹੁਣ ਜਦੋਂ ਤੁਸੀਂ ਇੰਡਸਟਰੀ ਦੇ ਵਿੱਚ ਆਪਣਾ ਕੰਮ ਸ਼ੁਰੂ ਕਰ ਦਿੱਤਾ ਹੁਣ ਕੋਈ ਹੈ ਜਿਹਦੇ ਨਾਲ ਤੁਸੀਂ ਖੜੇ ਹੋਵੋ ਜਾਂ ਜਿਹੜਾ ਤੁਹਾਡੇ ਨਾਲ ਖੜਿਆ ਹੋਵੇ ਕਿ ਹੁਣ ਵੀ ਇਕੱਲੇ ਹੀ ਜਿਹੜਾ ਜੈਮਨ ਹੈ ਉਹ ਤੁਰਦਾ ਜਾ ਰਿਹਾ ਹਾਂ ਕਈ ਵਾਰੀ ਇੱਦਾਂ ਹੀ ਲੱਗਦਾ ਕਿ ਇਕੱਲੇ ਤੁਰਦੇ ਜਾ ਰਹੇ ਹਾਂ ਗੱਲਬਾਤ ਹੁੰਦੀ ਰਹਿੰਦੀ ਆ ਸੌਂਗ ਵੀ ਆਉਂਦੇ ਰਹਿੰਦੇ ਆ ਸਾਰਾ ਕੁਛ ਹੁੰਦਾ ਰਹਿੰਦਾ ਪਰ ਜਿਹੜਾ ਮੁਕਾਮ ਮਿਲਣਾ ਚਾਹੀਦਾ ਉਹ ਕਿਸੇ ਟਾਈਮ ਐਂ ਲੱਗਦਾ ਜਦੋਂ ਇਕੱਲੇ ਬੈਠੇ ਹੁੰਦੇ ਹਾਂ ਕਿ ਯਾਰ ਮੋਮ ਡੈਡ ਦਾ ਐਡਾ ਵੱਡਾ ਨਾਮ ਹੋਣ ਕਰਕੇ ਮੈਂ ਕਿਹਾ ਤੇਰਾ ਮੁਕਾਮ ਤਾਂ ਇੱਦਾਂ ਹੋਣਾ ਚਾਹੀਦਾ ਸੀਗਾ ਤੇਰਾ ਇਸ ਟਾਈਮ ਇੰਡਸਟਰੀ 'ਚ ਪੂਰਾ ਨਾਮ ਹੋਣਾ ਚਾਹੀਦਾ ਸੀਗਾ ਫਿਰ ਉਦੋਂ ਮਨ ਨੂੰ ਬੜੀ ਦੁੱਖ ਜਿਹਾ ਲੱਗਦਾ
ਕਦੀ ਕਿਸੇ ਮਿਊਜ਼ਿਕ ਲੈਵਲ ਦੇ ਲਈ ਜਾਂ ਮਿਊਜ਼ਿਕ ਕੰਪਨੀ ਦੇ ਕੋਲ ਤੁਸੀਂ ਗਏ ਹੋ ਜਾ ਕੇ ਰੈਫਰੈਂਸ ਪ੍ਰੋਪਰ ਦਿੱਤਾ ਹੋਵੇ ਵੀ ਹਾਂ ਮੈਂ ਉਹਨਾਂ ਦਾ ਬੇਟਾ ਦੇਖੋ ਆਹ ਮੇਰੇ ਗੀਤ ਹੈ ਆਹ ਆਏ ਨੇ ਆਹ ਫਿਰ ਵੀ ਚੱਲਿਆ ਅਤੇ ਉਸ ਤੋਂ ਬਾਅਦ ਵੀ ਉਹਨਾਂ ਨੇ ਕਿਹਾ ਹੋਵੇ ਵੀ ਨਹੀਂ ਤੂੰ ਚਮਕੀਲੇ ਦਾ ਮੁੰਡਾ ਹੈ ਚਮਕੀਲਾ ਨਹੀਂ ਗਾ ਹਾਂ ਹੈਗੇ ਇੱਦਾਂ ਦੇ ਮੈਂ ਚਲੋ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਇਸ ਟਾਈਮ ਹਾਈ ਲੈਵਲ ਦੀਆਂ ਕੰਪਨੀਆਂ ਜੀ ਮਿਹਨਤ ਕਰ ਮੈਂ ਕਿਹਾ ਮਿਹਨਤ ਮੈਂ ਕਰੀ ਜਾਂਦਾ ਮਿਹਨਤ ਕਰਦੇ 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 ਹੌਲੀ ਹੌਲੀ ਸਟੈਪ ਬਾਏ ਸਟੈਪ ਹੁੰਦਾ ਜੀ ਪਰ ਕਿਸੇ ਨੇ ਬਾਂਹ ਨਹੀਂ ਫੜੀ ਜਿੱਦਾਂ ਵੱਡੀਆਂ ਕੰਪਨੀਆਂ ਹੈਗੀਆਂ ਉਹਨਾਂ ਨੂੰ ਕਿਸੇ ਨੇ ਨਹੀਂ ਫੜੀ ਅਤੇ ਗੁਰਮੀਤ ਭਾਅ ਜੀ ਨਾਲ ਹੁਣ ਚੱਲਿਆ ਹੋਇਆ ਉਹ ਦੇਖੋ ਮੇਰੇ ਨਾਲ ਕਿੱਥੋਂ ਤੱਕ ਨਿਭਦੇ ਆ ਜੀ ਠੀਕ ਆ ਤੁਹਾਨੂੰ ਕੀ ਉਮੀਦ ਹੈ ਇੰਡਸਟਰੀ ਤੋਂ ਤੁਸੀਂ ਕੀ ਉਮੀਦ ਕਰਦੇ ਹੋ ਇੱਕ ਇੰਨੇ ਵੱਡੇ ਕਲਾਕਾਰਾਂ ਦੇ ਬੇਟੇ ਹੋ ਤੁਸੀਂ ਹੈ ਨਾ ਉਹਨਾਂ ਦਾ ਅੰਸ਼ ਹੋ ਤੁਸੀਂ ਤੁਸੀਂ ਕੀ ਉਮੀਦ ਕਰਦੇ ਹੋ ਇੰਡਸਟਰੀ ਤੋਂ ਮੈਂ ਇਹੀ ਉਮੀਦ ਕਰਦਾ ਕਿ ਜਿੱਦਾਂ ਮੇਰੇ ਮੋਮ ਡੈਡ ਨੇ ਇੰਨਾ ਕੁਛ ਗਾਇਆ ਲਿਖਿਆ ਜੀ ਲੋਕ ਅੱਜ ਵੀ ਉਹਨਾਂ ਦੀਆਂ ਜਿੰਨੇ ਵੀ ਕਲਾਕਾਰ ਭਾਈ ਨੇ ਸਾਰੇ ਮੈਂ ਰਿਸਪੈਕਟ ਕਰਦਾ ਸਭ ਦੀ ਘੱਟ ਵੱਢ ਕੇ ਤਰਜ਼ਾਂ ਗਾਉਂਦੇ ਨੇ ਕਰਦੇ ਨੇ ਪਰ ਜੇ ਉਹਨਾਂ ਨੂੰ ਜੈਮਨ ਵੱਲ ਦੇਖਣਾ ਪੈ ਜੇ ਤਾਂ ਨਹੀਂ ਜੀ ਮੇਰੇ ਵੱਲੋਂ ਜਵਾਬ ਆ ਨਾ ਮੈਨੂੰ ਕਦੀ ਕਿਸੇ ਦਾ ਫੋਨ ਆਇਆ ਨਾ ਕਿਸੇ ਨੇ ਕਿਹਾ ਵੀ ਆ ਜਾ ਤੈਨੂੰ ਸਟੈਂਡ ਕਰਦੇ ਹਾਂ ਜਾਂ ਕੁਛ ਸੇਮ ਗਾਣੇ ਵੀ ਗਾ ਗਾ ਕੇ ਮੰਮੀ ਡੈਡੀ ਦੇ ਹਿੱਟ ਹੋਏ ਹੋਏ ਨੇ ਜੀ ਸਾਰਾ ਜੱਗ ਜਾਣਦਾ ਇਹ 'ਚ ਕੋਈ ਝੂਠ ਨਹੀਂ ਹੈਗਾ ਪਰ ਮੈਨੂੰ ਕੋਈ ਰਿਸਪੋਂਸ ਨਹੀਂ ਮਿਲਿਆ ਕਿਸੇ ਵੱਲੋਂ ਵੀ ਇਸ ਗੱਲ ਤੋਂ ਜਦੋਂ ਸੋਸ਼ਲ ਮੀਡੀਆ 'ਤੇ ਉਹਨਾਂ ਦਾ ਨਾਮ ਲੈ ਕੇ ਕੋਈ ਵੀ ਚੀਜ਼ ਤਿਆਰ ਕਰਕੇ ਅਪਲੋਡ ਕੀਤੀ ਜਾਂਦੀ ਹੈ ਉਹ ਆਪਣੇ ਮੁਨਾਫੇ ਲਈ ਕੀਤੀ ਜਾਂਦੀ ਹੈ ਪਰ ਉਹਨਾਂ ਦੇ ਜੋ ਅਸਲੀ ਅੰਸ਼ ਹੈ ਜਿਹਨਾਂ ਨੂੰ ਜਿਸ ਨੂੰ ਉਹ ਦੁਨੀਆ 'ਚ ਛੱਡ ਕੇ ਗਏ ਨੇ ਉਹਦਾ ਪੱਲਾ ਫੜਨ ਵਾਲਾ ਕੋਈ ਨਹੀਂ ਹੈ ਕੋਈ ਨਹੀਂ ਹੈਗਾ ਤੁਸੀਂ ਉਹਨਾਂ ਦੇ ਗਾਣੇ ਸੁਣਦੇ ਹੋ ਆਮ ਸ਼ੋਰ ਮੈਂ ਬਿਲਕੁਲ ਜੀ ਬਿਲਕੁਲ ਮੈਂ ਆਪਣੇ ਨਹੀਂ ਸੁਣਦਾ ਉਹਨਾਂ ਦੇ ਵੱਧ ਸੁਣਦਾ ਹਾਂਜੀ ਹੋਰ ਕਿਸੇ ਦੇ ਨਹੀਂ ਸੁਣਦਾ ਜਮਨ ਜਿਹੜੇ ਨਾਲ ਬੱਚੇ ਪੜ੍ਹਦੇ ਹੁੰਦੇ ਆ ਨਾ ਸਕੂਲ ਟਾਈਮ ਤੇ ਕਾਲਜ ਟਾਈਮ ਤੇ ਉਸ ਟਾਈਮ ਤੇ ਦਿਮਾਗ ਸ਼ਰਾਰਤੀ ਹੁੰਦੇ ਨੇ ਪੇਰੈਂਟਸ ਕੁਛ ਨਾ ਕੁਛ ਫੀਡ ਕਰ ਦਿੰਦੇ ਨੇ ਇਹੋ ਜਿਹਾ ਵੀ ਕੁਛ ਦੇਖਣਾ ਪਿਆ ਤੁਹਾਨੂੰ ਆਪਣੇ ਯਾਰਾਂ ਦੋਸਤਾਂ ਵੱਲੋਂ ਕਿ ਅੱਜ ਦੋਸਤ ਹੁੰਦੇ ਸੀ ਕੱਲ ਕਹਿੰਦੇ ਸੀ ਵੀ ਨਹੀਂ ਅੱਜ ਅਸੀਂ ਨਹੀਂ ਤੇਰੇ ਸਾਥ ਖੇਡਣਾ ਜਾਂ ਫਿਰ ਤੁਹਾਡੇ ਮੰਮਾ ਪਾਪਾ ਦੇ ਗਾਣੇ ਕਿਸੇ ਫੰਕਸ਼ਨ ਤੇ ਚੱਲਦੇ ਹੁੰਦੇ ਤੁਹਾਨੂੰ ਟੀਜ਼ ਕਰਦੇ ਹੁੰਦੇ ਟੀਜ਼ ਕਰਦੇ ਬਿਲਕੁਲ ਜੀ ਚੱਲਣਾ ਪੈ ਜਾਂਦਾ ਕਈ ਵਾਰ ਚੱਲ ਵੀ ਰਿਹਾ ਕਈ ਵਾਰੀ ਇੱਦਾਂ ਹਾਂ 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 ਕੋਈ ਇੱਦਾਂ ਦੇ ਯਾਰ ਮਿੱਤਰ ਵੀ ਹੈਗੇ ਨੇ ਜਿਹੜੇ ਨਿਭ ਵੀ ਜਾਂਦੇ ਨੇ ਕਈ ਇੱਦਾਂ ਦੇ ਹੈਗੇ ਆ ਜਿਹੜੇ ਸਾਥ ਛੱਡ ਵੀ ਗਏ ਨੇ ਚਲੋ ਜਿੰਨਾ ਚਿਰ ਨਿਭ ਗਈ ਬਾਕੀ ਕੋਈ ਗੱਲ ਨਹੀਂ ਜੈਮਨ ਖੁਸ਼ ਆ ਸਾਥ ਛੱਡਣ ਦੀ ਵਜ੍ਹਾ ਤੁਸੀਂ ਕਾਮਯਾਬ ਨਹੀਂ ਗਏ ਇਹ ਕਾਮਯਾਬ ਨਹੀਂ ਗਏ ਇਹ ਵੀ ਹੋ ਸਕਦਾ ਅੱਜ ਕੱਲ੍ਹ ਤੁਹਾਨੂੰ ਪਤਾ ਪੈਸੇ ਦਾ ਯੁੱਗ ਆ ਇਹ ਵੀ ਗੱਲ ਹੋ ਸਕਦੀ ਆ ਪਹਿਲਾਂ ਜੈਮਨ ਖਵਾਉਂਦਾ ਪਿਆਉਂਦਾ ਸੀ ਤਾਂ ਸਭ ਕੁਝ ਸਹੀ ਸੀਗਾ ਜਦੋਂ ਜੈਮਨ ਨੇ ਖਵਾਉਣਾ ਪਿਆਉਣਾ ਛੱਡਤਾ ਤਾਂ ਯਾਰੀ ਦੋਸਤੀ ਹੋ ਗਈ ਜਦੋਂ ਖਵਾਉਂਦਾ ਪਿਆਉਂਦਾ ਸੀ ਉਦੋਂ ਟੱਬਰ ਨਹੀਂ ਹੋਣਾ ਸ਼ੋਰ ਹਾਂਜੀ ਮੈਂ ਹਾਂ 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 ਇੱਕ ਫਿਰ ਮੈਰਿਜ ਤੋਂ ਬਾਅਦ ਵੀ ਤੁਹਾਨੂੰ ਪਤਾ ਪੈ ਜਾਂਦਾ ਸੋ ਲਾਈਫ ਪਾਰਟਨਰ ਕਿਸ ਤਰ੍ਹਾਂ ਸਪੋਰਟ ਕਰਦੇ ਆ ਜੈਮਨ ਨੂੰ ਬਹੁਤ ਵਧੀਆ ਉਹਨਾਂ ਨੇ ਕਦੀ ਵੀ ਮੇਰੇ ਤੋਂ ਇਦਾਂ ਮੰਗ ਨਹੀਂ ਰੱਖੀ ਕਿ ਜੈਮਨ ਇਦਾਂ ਇਦਾਂ ਜਾਂ ਜਿਵੇਂ ਆ ਰੁੱਖੀ ਮਿੱਸੀ ਆ ਤਾਂ ਰੁੱਖੀ ਮਿੱਸੀ 'ਚ ਗੁਜ਼ਾਰਾ ਕਰ ਲੈਣਾ ਵੱਧ ਆ ਤਾਂ ਵੱਧ 'ਚ ਕਰ ਲੈਣਾ ਮਤਲਬ ਕੋਈ ਉਹਨਾਂ ਦੀ ਡਿਮਾਂਡ ਨਹੀਂ ਹੁੰਦੀ ਤੇ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ ਆਪਣੇ ਟੱਬਰ ਦਾ ਵੀ ਜੀ ਹਰ ਸਾਲ 8 ਮਾਰਚ ਨੂੰ ਮੇਲਾ ਲਵਾਇਆ ਜਾਂਦਾ ਚਮਕੀਲੇ ਜੀ ਦੇ ਨਾਮ ਤੇ ਹੈ ਨਾ ਸੋ ਮੇਲਾ ਤੇ ਲੋਕੀ ਬਹੁਤ ਇਕੱਠੇ ਹੁੰਦੇ ਨੇ ਉਸ ਮੇਲੇ ਦੇ ਵਿੱਚ ਜੈਮਨ ਆਪਣਾ ਕੌਣ ਲੱਗਦਾ ਮੈਂ ਬਸ ਸਮਾਧ ਤੇ ਮੱਥਾ ਟੇਕਦਾ ਮੱਥਾ ਟੇਕ ਕੇ ਸਟੇਜ ਤੇ ਜੇ ਮੇਰਾ ਦਿਲ ਕਰੇ ਮੈਂ ਚਲਾ ਜਾਂਦਾ ਨਹੀਂ ਤਾਂ ਮੈਂ ਆਪਣਾ ਘਰੇ ਆ ਕੇ ਬਸ ਮੰਮੀ ਡੈਡੀ ਦੀ ਫੋਟੋ ਅੱਗੇ ਮੱਥਾ ਟੇਕ ਕੇ ਓਕੇ ਆ ਜੀ ਸੋ ਉਹਨਾਂ ਦਾ ਕੋਈ ਗੀਤ ਜੋ ਤੁਹਾਡੇ ਦਿਲ ਦੇ ਬਹੁਤ ਨੇੜੇ ਆ ਸਾਰੇ ਨੇੜੇ ਨੇ ਸਾਰੇ ਹੋਣਗੇ ਬਿਲਕੁਲ ਸਾਰੇ ਨੇ ਜੀ ਕੋਈ ਇੱਕ ਸਟਾਰਟਿੰਗ 'ਚ ਮੈਂ ਸਭ ਤੋਂ ਪਹਿਲਾਂ ਜਦੋਂ ਸਟੇਜ ਵੀ ਸਟਾਰਟ ਕਰਦਾ ਤਾਂ ਮੈਂ ਗੁਰਾਂ ਨੂੰ ਯਾਦ ਕਰਦਾ ਉਹ ਅੰਗ ਸੰਗ ਰਹਿੰਦੇ ਨੇ ਜੀ ਤੇ ਉਹਨਾਂ ਕਰਕੇ ਹੀ ਮੈਂ ਤੁਰਿਆ ਫਿਰਦਾ ਹਾਂਜੀ ਹੈ ਨਾ ਕਿਉਂਕਿ ਮੋਮ ਡੈਡ ਦੇ ਨਾਲ ਉਹਨਾਂ ਦਾ ਵੀ ਆਸ਼ੀਰਵਾਦ ਹੈ ਅਤੇ ਉਹਨਾਂ ਦਾ ਵੀ ਆ ਜੀ ਸਭ ਤੋਂ ਪਹਿਲਾਂ ਮੈਂ ਗਾਉਣਾ ਹੁੰਦਾ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ ਜੀ ਹਾਂਜੀ ਜੀ ਸੋ ਕੋਈ ਇੱਕ ਸਾਡੀ ਆਡੀਅੰਸ ਦੇ ਲਈ ਗਾ ਕੇ ਸੁਣਾ ਦਿਓ ਜ਼ਰੂਰ ਦੋ ਲਾਈਨਾਂ ਜ਼ਰੂਰ ਲਓ ਜੀ ਹੋ ਜ਼ਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ ਹੋਏ ਪਿਆਸੇ ਖੂਨ ਦੇ ਬਈ ਪਾਈ ਪਾਈ ਕੀਤੀ ਇਲਤ ਫਰੰਗੀਆਂ ਕੀ ਵਰਤਿਆ ਪਾਣਾ ਹਾਏ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ ਹਾਏ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ ਇੱਥੇ ਬਾਬਾ ਵਰਤੀਆਂ ਬੜੀਆਂ ਤਕਦੀਰਾਂ ਉਹ ਧਰਤੀ ਕੁੱਕ ਪੰਜਾਬ ਦੀ ਹੋਈ ਫੱਟ ਕੇ ਲੀਰਾਂ ਹਾਏ ਪਾਂਡਾ ਟਿੰਡਾ ਵੰਡ ਕੇ ਉਹ ਪਾਂਡਾ ਟਿੰਡਾ ਵੰਡ ਕੇ ਬਹਿ ਗਿਆ ਕਰਾਣਾ ਹਾਏ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ ਹਾਏ ਸਾਥੋਂ ਬਾਬਾ ਖੋਲਿਆ
तेरा ननकाना। बहुत खूब, बहुत खूब। जो नानी ने सुने तो गाँव। हाँ जी, उदो मैं जो स्टार्टिंग की 2011-12 के। हाँ जी, सुने उन्होंने। जो कहते भी मूल नालों ब्याज ज्यादा वह प्यारा होंगे, है ना। जो सुनते जो वेखते गल्लां करते सी अमर जी दियां कि तेरी ता आ बिल्कुल खेतन तेरे लक्षण तेरी मां ते गए। बिल्कुल बिल्कुल, वो कहंदे सी बाकी एक तरीका हुंदा आवाज कढ़न दा, जिवें जिवें स्ट्रगल करी जावेंगा, मेहनत करी जावेंगा, तैनूं पता लगी जाणा। ते उदों दा मैं नवां नवां लग्गिया सी, कई वारी मैनूं कह भी देना इदां नहीं बेटे इदां, क्योंकि मॉम भी बहुत अच्छा गाउंदे सीगे, है ना। डैड तां तुहानूं पता ही आ, ते उहनां दी जोड़ी दा अक्सर वो सुणदे ही रहिंदे हुंदे सी उहनां दीआं गल्लां बातां। कहने तेन वो तो दल सीख नहीं मिले, बाकी जिमें जिमें तू तुरया तुरया जाएगा करमां का कटिया खाएगा जी। मैं क्या जी सत बचन जी। बहुत मैं लगता काफ़ी साल हो गए ने चमकीला जी की 88। हाँ 88 दे विच होए सीगे, है ना। 34 साल हो गए। हाँ ते 34 सालां दे विच 33-34 साल। हाँ जी, इन्ना हो गया होया। जे असी मतलब पिछे झात मार के देखे ते अज भी देखे कि अमर सिंह चमकीला जी दा नाम अमर हो चुकिया, उना दे गीता समेत उना दे गाने भी अमर ने, उना दा नाम भी अमर आ, है ना। ते उना दी जोड़ी दी जे गल करिए, है ना। सो जदों कैसे मतलब ओबवियसली जड़े कलाकार ने ओ ता अज भी ए गल कहंदे ने कि जेड़ी उना दी जोड़ी सी ओ बा कमाल जोड़ी सी, और अखाड़े जदों लगदे सी ता लोकी खड़खड़ वेख खड़खड़ देखदे सी, है ना। ते जदों अज मेला लगदा है, अखाड़ा लगदा या तुसी लगदे हो, तुहानू दसण वाला कोई है? लै जी, बहुत प्यार मिलदा जदों मैं शो ते जाना, बहुत बहुत ज्यादा प्यार मिलदा। दुनिया मेरे गाने घट सुनते हैं, पहला कहते उन्होंने सुना, उन्होंने तो ही स्टार्टिंग होंगी है। हाँ जी, हाँ मैं पिछे जे चाचा जी भी मेरे नाल सीगे, नवे शहर ला के आए असी कमाम पिंड, तो बहुत प्यार मिले उत्थे। अच्छा, अजकल के जिन्हें नवे कलाकार ने जेड़े मतलब कि अच्छा गाँवते ने या अच्छा संगीत लैके आ रहे हैं हाई लैवल दे, किसी नाल है कोई सांझ तुहाडी गलबात हुंदी है किसी नाल? नहीं, मैं तुहानूं दस्सिया कोई नहीं कि उन्होंने मैं पता नहीं की उन्होंने माइंड च गल। चलो साढ़े छोटे भरा वे भरा ने, हरेक का काम अपनी जगह, हरेक की परफॉर्मेंस अपनी जगह, कोई किसी की खो नहीं सकता किस्मत जी, कोई किसी को दे नहीं सकता। कुछ अखाड़े मेले इदा भी लगते हैं जिसते बहुत सारे कलाकार होंगे। हाँ जी, हाँ जी, हो जाता हो जाता कई बार। उदो मुलाकात होंगी है? उदो मुलाकात हो जाती है। तो वधिया बुलाते सारे? हाँ वधिया बुलाते, पर उवें नहीं कोई बाँह फड़ के राजी नहीं, उदा नहीं क्योंकि लाइन ही इदा दी है जी, आपां नूं किसे ते, हाँ आपां नूं किसे ते शिकवा भी नहीं हैगा जी। कदी तुसी तुहानूं लगदा है कि तुसी कदी रब तो सवाल करदे भी मेरे तो गलती की हुई है, या तुहाडे अंदर किते ना किते इस गल नूं दिल नूं पता है कि जयमन तेरे तो आ गलती हो गई है जिस करके थोड़ा जिहा लाइफ होर डिफिकल्ट हो गई? चलो इंसान तो एक देखो गलतियां का पुतला जी, रोज ही ना चाहे भी बंदे कोलों कई गलतियां हो जांदियां। इस जन्म च तो लगता कोई की नहीं गी, पिछले जन्म का मैनू पता नहीं, यही रब नूं कहना जे पिछले जन्म कोई की तां मैं हुण भोग रहा संताप, तो इस जन्म च तो ना ही होवे, कोशिश यही है जी। एक उम्र हुंदी है, उस उम्र दे विच कुछ अजिहा जो अज तक पछतावा हुंदा तुहानूं? नहीं, इदां दा मैं कुछ नहीं कीता, मैं तो पहला ही रब तो बहुत डरदा जी, पता नहीं मेरे नाल इन्ना वड्डा हैपन होया, मैं तो किसी नूं मैं तो कुत्ते तक नूं भी सोटी नहीं मार सकता, बंदा तो बड़ी दूर की गल, क्योंकि मेरे अंदर वो फीलिंग ही इदा की हुई हुई है कि जैमन कुछ ना कुछ तू इदा का किया होगा कि जोड़ा तू आ सारा कुछ भोग रहे हैं। तो तुसी जो तो अपनी नानी नाल इत्थे आ गए लुधियाने, ते तुहाडे मम्मा पापा जिस कोठी दे विच 8-10 साल रहे, तुसी उत्थे स्टे करना शुरू कीता, एक टाइम ते मामा जी भी चले गए, मामा जी भी सीगे, जैमन जदों कोठी दी कंधां देखदा सी चारे पासे कल्ला, जैमन ਦੇ ਦਿਲ 'ਚ ਸਵਾਲ ਨਹੀਂ ਉੱਠਦੇ ਸੀ, ਗੱਲਾਂ ਨਹੀਂ ਕਰਦੇ ਸੀ ਤੁਸੀਂ? ਬੜੇ ਬੜੇ ਸਵਾਲ ਜੀ, ਬੜੇ ਸਵਾਲ ਉੱਠਦੇ ਸੀਗੇ, ਬਸ ਦਿਲ ਦੇ ਵਿੱਚ ਹੀ ਰਹਿ ਜਾਂਦੇ ਸੀਗੇ, ਕਿਉਂਕਿ ਮਾਂ ਪਿਓ ਤੋਂ ਬਿਨਾਂ ਕਿਹਦੇ ਨਾਲ ਬੰਦਾ ਕਰੇ ਜੀ, ਜਵਾਬ ਨਹੀਂ ਦੇ ਸਕਦੇ। ਤੇ ਜੇ ਤੁਸੀਂ ਕਿਸੇ ਨਾਲ ਕਰੋਗੇ ਵੀ ਅਗਲਾ ਕਹਿੰਦਾ ਯਾਰ ਐਵੇਂ ਡਰਾਮੇ ਕਰੀ ਜਾਂਦਾ, ਛੱਡ ਪਰਾਂ, ਤੇ ਇਸ ਲਈ ਜਿਹੜੀਆਂ ਗੱਲਾਂ ਸੀਗੀਆਂ ਉਹ ਦਿਲ ਦੇ ਅੰਦਰ ਹੀ ਰਹਿ ਗਈਆਂ ਬਸ ਜੀ। ਹਾਂ, ਚਮਕੀਲਾ ਜੀ ਦਾ ਇੱਕ ਹੋਰ ਪਰਿਵਾਰ ਹੈ ਪਿੰਡ? ਹਾਂ ਜੀ ਬਿਲਕੁਲ ਬਿਲਕੁਲ। ਤੁਹਾਡਾ ਉਹਨਾਂ ਦੇ ਨਾਲ ਕਨੈਕਸ਼ਨ ਹੈ? ਹਾਂ ਬਿਲਕੁਲ ਹੈਗਾ ਜੀ, ਮੇਰੀਆਂ ਦੋ ਭੈਣਾਂ ਨੇ, ਅਮਨਦੀਪ ਕਮਲਦੀਪ ਨੇ ਇਹਨਾਂ ਦੋਨੋਂ। ਹਾਂ, ਵੱਡੀ ਮੈਰਿਡ ਆ ਜੀ, ਤੇ ਦੋ ਬੇਟੀਆਂ, ਇੱਕ ਬੇਟਾ ਵਾ ਜੀ, ਤੇ ਇੱਕ ਜਿਹੜੇ ਆਪਣੇ ਕੈਨੇਡਾ ਵਾਲੇ ਕਮਲ ਆਈ ਹੋਈ ਆ, ਉਹਦੀ ਮੈਰਿਜ ਇਸੇ ਮਹੀਨੇ ਹੀ ਆ। ਹਾਂ ਜੀ, ਅਮਰੀਕਾ ਤੋਂ ਮੁੰਡਾ, ਤੇ ਮੈਰਿਜ ਕਰਾਉਣ ਲਈ ਆਏ ਹੋਏ ਆ ਕੈਨੇਡਾ ਤੋਂ, ਪੱਕੇ ਹੋ ਕੇ। ਓਕੇ, ਤੇ
ਬਿਲਕੁਲ ਜਿੰਨੇ ਸਾਨੂੰ ਜਨਮ ਦਿੱਤਾ ਹੁੰਦਾ ਨਾ ਉਸ ਤੋਂ ਇਲਾਵਾ ਕੋਈ ਮਾਂ ਨਹੀਂ ਬਣ ਪਾਂਦਾ ਨਹੀਂ ਬਣ ਪਾਂਦਾ ਪਰ ਜੇ ਫਿਰ ਵੀ ਗੱਲ ਕਰੀਏ ਤੇ ਕਿਤੇ ਨਾ ਕਿਤੇ ਉਹਨਾਂ ਨੇ ਉਹ ਮਮਤਾ ਤੁਹਾਨੂੰ ਦਿਖਾਈ ਹੈ ਮੈਂ ਜਦੋਂ ਮਿਲਦਾ ਜਾ ਕੇ ਮੇਰੇ ਨਾਲ ਬਹੁਤ ਵਧੀਆ ਮਿਲਦੇ ਆ ਜੀ ਤੇ ਬਸ ਬਾਕੀ ਸਾਡਾ ਸ਼ੁਰੂ ਤੋਂ ਹੀ ਉਦਾਂ ਦਾ ਥੋੜਾ ਸਿਸਟਮ ਬਣ ਗਿਆ ਤੇ ਇਹਦੇ ਵਿੱਚ ਉਹਨਾਂ ਦੀ ਵੀ ਗਲਤੀ ਨਹੀਂ ਮੈਂ ਕਹਿ ਸਕਦਾ ਨਾ ਮੇਰੀ ਸਾਡੀ ਬੱਚਿਆਂ ਦੀ ਤਾਂ ਕੀ ਹੋਣੀ ਕੀ ਹੈ ਨਾ ਤੇ ਬਾਕੀ ਜਿਵੇਂ ਚੱਲੀ ਜਾਂਦਾ ਬਸ ਠੀਕ ਆ ਗੁੱਡ ਆ ਹਰ ਇੱਕ ਦੇ ਅੰਦਰ ਇੱਕ ਦਰਦ ਰਹਿ ਜਾਂਦਾ ਹੈ ਜੇ ਬਾਪ ਤੁਹਾਡਾ ਖੋਇਆ ਤੇ ਬਾਪ ਉਹਨਾਂ ਦਾ ਵੀ ਉਹਨਾਂ ਦਾ ਵੀ ਖੋਇਆ ਜੀ ਕਦੀ ਇੱਕ ਮੁੰਡਾ ਹੋਣ ਕਰਕੇ ਜਾਂ ਇੱਕ ਚਮਕੀਲਾ ਜੀ ਦਾ ਬੇਟਾ ਹੋਣ ਕਰਕੇ ਉਹਨਾਂ ਨੇ ਆਈ ਮੀਨ ਉਹਨਾਂ ਦੀ ਫਸਟ ਵਾਈਫ ਜਿਹੜੇ ਸੀਗੇ ਉਹਨਾਂ ਨੇ ਤੁਹਾਡੇ ਨਾਲ ਕਦੀ ਕੋਈ ਦੁੱਖ ਜ਼ਾਹਿਰ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜਾ ਤੁਹਾਡੇ ਦਿਲ 'ਚ ਰਹਿ ਗਿਆ ਹੋਏ ਕਿ ਮਤਲਬ ਕਿਉਂ ਰੱਬਾ ਜਾਂ ਜੈਮਨ ਮੈਂ ਇਸ ਚੀਜ਼ ਨੂੰ ਕਿਵੇਂ ਜ਼ਿੰਮੇਵਾਰੀ ਲੈ ਕੇ ਚੱਲਾਂ ਕਰਦੇ ਹੁੰਦੇ ਆ ਕਈ ਵਾਰ ਗੱਲ ਕਿ ਵੀ ਤੇਰਾ ਬਾਪ ਹੁੰਦਾ ਅੱਜ ਆਪਾਂ ਪੁੱਤ ਇੱਦਾਂ ਨਾ ਹੁੰਦੇ ਉਹਨੇ ਬੜੀ ਮਿਹਨਤ ਕੀਤੀ ਲੋਕਾਂ ਦੀਆਂ ਮਾੜੀਆਂ ਨਜ਼ਰਾਂ ਲੈ ਕੇ ਬਹਿ ਗਈਆਂ ਉਹਨੂੰ ਦੁਸ਼ਮਣ ਉਹਦੇ ਜ਼ਿਆਦੇ ਸੀਗੇ ਅਤੇ ਬਾਕੀ ਮੈਨੂੰ ਇੰਨੀ ਕੋਈ ਗੱਲਬਾਤ ਹੁੰਦੀ ਹੁੰਦੀ ਆ ਬਾਕੀ ਭੈਣਾਂ ਹੈਗੀਆਂ ਨੇ ਜਿੰਨਾ ਕੋ ਦੁੱਖ ਸੁੱਖ ਸਾਂਝਾ ਕਰਦੇ ਨੇ ਉਹਨਾਂ ਕੋ ਕਰ ਲਈਦਾ ਜੀ ਬਸ ਸਟਰਗਲ ਦੀ ਗੱਲ ਕਰਦੇ ਹਾਂ ਉਹਨਾਂ ਦੀ ਜ਼ਿੰਦਗੀ ਦਾ ਸਟਰਗਲ ਬਹੁਤ ਲੰਬਾ ਹੈ ਕੰਡਕਟਰੀ ਵੀ ਕੀਤੀ ਹੈ ਹਾਂਜੀ ਠੀਕ ਹੈ ਫਿਰ ਉਹਨਾਂ ਨੇ ਹਾਰਮੋਨੀਅਮ ਵੀ ਵਜਾਏ ਨੇ ਹਾਂ ਬਿਲਕੁਲ ਬਿਲਕੁਲ ਉਸ ਟਾਈਮ ਤੇ ਵੀ ਉਹਨਾਂ ਨੇ ਅਖਾੜਿਆਂ ਤੇ ਖੜ ਗਾਇਆ ਹੈ ਜਦੋਂ ਇਸ ਲਈ ਖੜਾ ਕੀਤਾ ਜਾਂਦਾ ਸੀਗਾ ਵੀ ਇਕੱਠ ਹੋ ਜਾਏ ਪਹਿਲਾਂ ਹਾਂ ਹੈ ਨਾ ਜਦੋਂ ਲੋਕੀ ਇਕੱਠੇ ਹੋਣੇ ਸ਼ੁਰੂ ਹੁੰਦੇ ਸੀ ਜਦੋਂ ਲੋਕੀ ਇਕੱਠੇ ਹੋ ਜਾਂਦੇ ਸੀ ਫਿਰ ਮੇਨ ਕਲਾਕਾਰ ਜਿਹੜਾ ਉਹ ਅੱਗੇ ਹਾਂਜੀ ਹਾਂਜੀ ਜੋ ਦਾਦੇ ਗੁਰੂ ਜੀ ਕੋਰਸ ਲਈ ਵੀ ਕੀਤਾ ਹਾਂਜੀ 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 ਬਿਲਕੁਲ ਸੋ ਇੱਕ ਲੰਬਾ ਸਟਰਗਲ ਸੀਗਾ ਤੁਸੀਂ ਸੁਣਿਆ ਹੋਣਾ ਹਾਂ ਅੱਜ ਉਹੀ ਸਟਰਗਲ ਤੁਸੀਂ ਵੀ ਕਰ ਰਹੇ ਹੋ ਪਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਤੁਹਾਡਾ ਸਟਰਗਲ ਉਹਨਾਂ ਨਾਲੋਂ ਜ਼ਿਆਦਾ ਡਿਫਿਕਲਟ ਹੈ ਕਿਉਂਕਿ ਆਲੇ ਦੁਆਲੇ ਖੜਨ ਵਾਲਾ ਕੋਈ ਹੈਗਾ ਹੀ ਨਹੀਂ ਹਾਂ ਬਿਲਕੁਲ ਬਿਲਕੁਲ ਚਲੋ ਉਹਨਾਂ ਦੇ ਦੇਖਿਆ ਜਾਵੇ ਤਾਂ ਡੈਡ ਨੇ ਵੀ ਆਪਣਾ ਮੁਕਾਮ ਆਪ ਹੀ ਹਾਸਲ ਕੀਤਾ ਮੋਮ ਨੇ ਵੀ ਠੀਕ ਆ ਮੇਰੇ ਨਾਨਾ ਜੀ ਪਬਲਿਕ ਰਿਲੇਸ਼ਨ 'ਚ ਡਰਾਮਾ ਇੰਸਪੈਕਟਰ ਸੀਗੇ ਰਿਦਮ ਵੀ ਪਲੇ ਕਰ ਲੈਂਦੇ ਸੀਗੇ ਉਹਨਾਂ ਨੇ ਉਹਨਾਂ ਦੀ ਮੰਮੀ ਦੀ ਵੀ ਤਿਆਰੀ ਕਰਾਈ ਅਤੇ ਡੈਡੀ ਵੱਲੋਂ ਤਾਂ ਵਿਚਾਰਾ ਉਹਦਾ ਇਕੱਲਾ ਹੀ ਸੀ ਜਮਾਂ ਹੀ ਉਹਨੇ ਵੀ ਕਈ ਵਾਰੀ ਐਂ ਸੋਚਦਾ ਹੁੰਦਾ ਕਿ ਯਾਰ ਮਣਾ ਤੇਰਾ ਪਿਓ ਵੀ ਆ ਦੇਖ ਉਹਨੇ ਅੱਤ ਦੀ ਗਰੀਬੀ 'ਚੋਂ ਨਿਕਲ ਕੇ ਆਪਣਾ ਨਾਮ ਬਣਾਇਆ ਮੈਂ ਕਿਹਾ ਤੈਨੂੰ ਤਾਂ ਫੇਰ ਘਰ ਦੇ ਗਿਆ ਗੱਡੀ ਦੇ ਗਿਆ ਐਡਾ ਨਾਮ ਦੇ ਗਿਆ ਚੱਲ ਜੇ ਉਹ ਆਪ ਨਹੀਂ ਹੈਗਾ ਜਦੋਂ ਵਾਹਵਾ ਹੁੰਦੀ ਆ ਉਹਨਾਂ ਦੀਆਂ ਗੱਲਾਂ ਹੁੰਦੀਆਂ ਤਾਂ ਐਂ ਲੱਗਦਾ ਉਹ ਨਾਲ ਹੀ ਬੈਠੇ ਤੁਸੀਂ ਪਿੰਡ ਗਏ ਉਹਨਾਂ ਦੇ ਕਿਆ ਮੰਮੀ ਡੈਡੀ ਦੇ ਤੁਹਾਡੇ ਡੈਡੀ ਦੇ ਡੈਡੀ ਦੇ ਹਾਂ ਜਾਣਾ ਰਹਿਣਾ ਪਿੰਡ ਉੱਥੇ ਜੱਦੀ ਘਰ ਆਪਣੇ ਹਾਂਜੀ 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 ਤੇ ਕਿਉਂਕਿ ਉਹਨਾਂ ਨੇ ਵੀ ਬਹੁਤ ਗਰੀਬੀ ਅੰਡਾਈ ਜਿੱਦਾਂ ਕਿ ਤੁਸੀਂ ਕਿਹਾ ਉਹ ਵੀ ਇਕੱਲੇ ਸੀ ਕਿਤੇ ਨਾ ਕਿਤੇ ਹੈ ਨਾ ਸੋ ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਉੱਥੇ ਮਹਿਸੂਸ ਕਰਦੇ ਹੋ ਲੋਕਾਂ ਦੀਆਂ ਗੱਲਾਂ ਦੇ ਵਿੱਚ ਕੁਝ ਕੋਈ ਰਿਸ਼ਤੇਦਾਰ ਕੋਈ ਹੈ ਅੱਜ ਜਿਨ੍ਹਾਂ ਦੇ ਨਾਲ ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਉਹਨਾਂ ਨੂੰ ਚਲੋ ਸਾਨੂੰ ਤਾਂ ਇਹ ਹੈ ਕਿ ਬਈ ਮੰਮੀ ਡੈਡੀ ਦਾ ਨਾਮ ਇੰਨਾ ਵੱਡਾ ਹੈ ਨਾ ਸਾਰੀ ਇਹ ਗੱਲ ਕਹਿੰਦੇ ਆ ਨਾ ਮੈਨੂੰ ਤਾਂ ਉਹਨਾਂ ਦੀ ਸਪੋਰਟ ਮਿਲੀ ਜਾਂਦੀ ਹੈ ਜਿੰਨੇ ਨੇ ਆਪ ਨਾਮ ਬਣਾਇਆ ਇੰਨਾ ਵੱਡਾ ਉਹਨਾਂ ਨੂੰ ਕਿੰਨਾ ਦੀ ਸਪੋਰਟ ਸੀਗੀ ਫਿਰ ਇਹ ਗੱਲ ਸੋਚ ਕੇ ਮਨ ਨੂੰ ਹੌਸਲਾ ਦੇ ਲਈਦਾ ਕਿ ਕੋਈ ਗੱਲ ਨਹੀਂ ਜੈਮਨ ਹੋ ਜੂਗਾ ਸਹੀ ਸਾਰਾ ਕੁਛ ਜੀ ਨਹੀਂ ਹੋਊਗਾ ਤੇ ਰੋਟੀ ਵੱਲੋਂ ਤਾਂ ਗਏ ਨਹੀਂ ਇੰਨਾ ਕੁ ਤਾਂ ਕਰਕੇ ਗਏ ਹੀ ਹੋਏ ਆ ਜੀ ਠੀਕ ਆ ਗਾਂ ਬੱਚੇ ਕਰ ਸਕਦੇ ਆ ਉਹਨਾਂ ਨੂੰ ਪੜ੍ਹਾ ਸਕਦੇ ਆ ਆਪ ਨਹੀਂ ਜਿੰਨਾ ਪੜ੍ਹੇ ਉਦੋਂ ਵੱਧ ਕਰ ਸਕਦੇ ਆ ਉਹਨਾਂ ਦਾ ਇੰਨੇ ਯੋਗਾ ਤਾਂ ਉਹ ਕਰਕੇ ਗਿਆ ਹੀ ਆ ਤੇ ਅੱਜ ਜੇ ਫਿਊਚਰ ਦੇ ਵਿੱਚ ਰੱਬ ਨਾ ਕਰੇ ਕਿ ਸੰਗੀਤਕ ਸਫ਼ਰ ਜਿਹੜਾ ਹੈ ਉਹ ਮੁਕੰਮਲ ਨਹੀਂ ਹੋ ਪਾਉਂਦਾ ਉਹ ਕਾਮਯਾਬ ਨਹੀਂ ਹੋ ਪਾਉਂਦਾ ਤੇ ਜੈਮਨ ਕਿਸ ਤਰ੍ਹਾਂ ਜ਼ਿੰਦਗੀ ਦਾ ਗੁਜ਼ਾਰਾ ਕਰਨ ਬਾਰੇ ਸੋਚਦੇ ਹੋ ਕਿਸ ਤਰ੍ਹਾਂ ਆਪਣਾ ਫਿਊਚਰ ਜਿਹੜਾ ਹੈ ਉਹ ਤੁਸੀਂ ਸੋਚਦੇ ਹੋ ਕਿ ਹਾਂ ਇਸ ਤਰੀਕੇ ਦੇ ਨਾਲ ਮੇਰੇ ਕੋਲ ਆਹ ਹੱਲ ਹੈ ਜਾਂ ਆਪਸ਼ਨ ਹੈ ਜਾਂ ਆਲਟਰਨੇਟ ਹੈ ਵੈਸੇ ਤਾਂ ਮੈਂ ਲਾਈਫ ਦੇ ਵਿੱਚ ਆਪਣੇ ਇਹੀ ਸੋਚਿਆ ਕਿ ਜੇ ਮੈਂ ਜਿਹੜਾ ਕੰਮ ਫੜ ਲੈਂਦਾ ਨਾ ਕੋਈ ਗੱਲ ਨਹੀਂ ਮੇਰੇ 5-7 ਸਾਲ ਖਰਾਬ ਹੋਏ ਆ 4 ਸਾਲ ਹੋਰ ਹੋ ਜਾਣਗੇ ਲੱਗਿਆ ਰਿਹਾ ਡੈਡੀ ਨੇ ਵੀ 11 ਸਾਲ ਮਿਹਨਤ ਕੀਤੀ ਸੀ 11 ਸਾਲ ਬਾਅਦ ਮਿਹਨਤ ਕਰਕੇ ਉਦੋਂ ਬਾਅਦ ਹੀ ਨਾਮ ਬਣਿਆ ਮੈਂ ਕੀ ਪਤਾ ਤੇਰੀ ਵੀ ਜ਼ਿੰਦਗੀ ਦੇ ਵਿੱਚ ਉੱਦਾਂ ਦਾ ਹੀ ਹੋਵੇ ਉਹਨਾਂ ਕੋ ਕਰਨਾ ਹੋਵੇ ਅਤੇ ਕੋਈ ਗੱਲ ਨਹੀਂ ਹੌਂਸਲਾ ਨਹੀਂ ਹਾਰਿਆ ਮੈਂ ਜੀ ਮੈਂ ਕਿਹਾ ਮੇਰੇ ਇਹਦੇ ਇਸੇ ਕੰਮ ਨਾਲ ਹੀ ਸਾਰੇ ਰਸਤੇ ਖੁੱਲ੍ਹਣੇ ਨੇ ਅਤੇ ਹੋਣਾ ਵੀ ਇੱਦਾਂ ਹੀ ਹੈ ਜੀ ਹਾਂਜੀ ਅੱਜ ਕੱਲ੍ਹ ਦੇ ਜਿਹੜੇ ਕਲਾਕਾਰ ਨੇ ਲੁੱਕਸ ਨੂੰ ਬਹੁਤ ਇੰਪੋਰਟੈਂਸ ਦਿੰਦੇ ਨੇ ਹੈ ਨਾ ਵਿਖਾਵਾ ਵੀ ਕਿਤੇ ਨਾ ਕਿਤੇ ਸਟੈਂਡ ਕਰਦਾ ਹੈ ਇੰਡਸਟਰੀ ਦੇ ਵਿੱਚ ਠੀਕ ਹੈ ਕੰਪੀਟੀਸ਼ਨ ਬਹੁਤ ਹੋ ਚੁੱਕਿਆ ਔਰ ਉਸ ਤੋਂ ਵੱਡੀ ਗੱਲ ਕਲਾਕਾਰ ਹੀ ਬਹੁਤ ਹੋ ਚੁੱਕੇ ਨੇ ਇੱਕ ਵੱਡਾ ਮੇਲਾ ਲੱਗ ਚੁੱਕਿਆ ਇੰਡਸਟਰੀ ਦੇ ਨਾਮ ਤੇ ਬਿਲਕੁਲ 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 ਤੇ ਤੁਸੀਂ ਕਿਸ ਤਰ੍ਹਾਂ ਆਈ ਮੀਨ ਕਿਸ ਹਿੰਮਤ ਦੇ ਨਾਲ ਤੁਸੀਂ ਆਪਣੇ ਆਪ ਨੂੰ ਸਟੈਂਡ ਕਰਦੇ ਹੋ ਇੰਨੇ ਮੇਲੇ ਦੇ ਵਿੱਚ ਵੱਖਰੀ ਪਛਾਣ ਬਣਾਉਣ ਦੇ ਲਈ ਬਸ ਇੱਕ ਜਜ਼ਬਾ ਜੀ ਇੱਕ ਜਨੂਨ ਆ ਜੀ ਹੈਗਾ ਤਾਂ ਮੈਂ ਸਾਦਾ ਹੀ ਹਾਂ ਮੈਂ ਕੋਈ ਟੈਟੂ ਟੂਟੂ ਵਾਲਾ ਨਹੀਂ ਹੈਗਾ ਜਾਂ ਵਾਲ ਇੱਧਰ ਕਰ ਲਏ ਜਾਂ ਉੱਧਰ ਕਰ ਲਏ ਤੁਹਾਡੇ ਸਾਹਮਣੇ ਹੀ ਹਾਂ ਜਿੱਦਾਂ ਡੈਡ ਰਹੇ ਨੇ ਉੱਦਾਂ ਹੀ ਸਿੰਪਲ ਰਹਿਣਾ ਜਿੱਡਾ ਮਰਜ਼ੀ ਨਾਮ ਬਣ ਜੇ ਜਿੰਨੇ ਮਰਜ਼ੀ ਪੈਸੇ ਆਣ
ਇਦਾਂ ਦੇ ਕੱਪੜੇ ਪਾਉਣੇ ਆ, ਇਦਾਂ ਦਾ ਹੀ ਪਹਿਰਾਵਾ ਰੱਖਣਾ, ਐਂ ਚੱਲਣਾ ਜੀ ਬਸ। ਹਾਂਜੀ, ਜਦੋਂ ਜਦੋਂ ਗੱਲ ਆਉਂਦੀ ਹੈ ਆਪਣੇ ਆਪ ਨੂੰ ਖੜੇ ਕਰਨ ਦੀ, ਤੁਸੀਂ ਸਿੰਪਲ ਰਹਿਣਾ ਪਸੰਦ ਕਰਦੇ ਹੋ। ਬਿਲਕੁਲ ਜੈਮਨ, ਅੱਜ ਕੱਲ ਦੀ ਜਨਰੇਸ਼ਨ ਬਹੁਤ ਸਮਾਰਟ ਹੋ ਚੁੱਕੀ ਹੈ, ਹੈ ਨਾ, ਬਹੁਤ ਡਿਜੀਟਲ ਹੋ ਚੁੱਕੀ ਹੈ, ਪਰ ਤੁਸੀਂ ਹਜੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਪਿੱਛੇ ਹੋ। ਠੀਕ ਹੈ, ਤੁਸੀਂ ਡਿਜੀਟਲੀ ਵੀ ਉਹਨਾਂ ਆਪਣੇ ਆਪ ਨੂੰ ਇੰਟਰਸਟ ਨਹੀਂ ਲੈ ਪਾਉਂਦੇ, ਤੁਸੀਂ ਗੱਲੀਬਾਤੀ ਰਾਹੀਂ ਵੀ ਉਸ ਤਰੀਕੇ ਦੇ ਨਾਲ ਕੀ ਕੋਈ, ਵੈਸੇ ਤਾਂ ਤੁਹਾਡੀ ਲਾਈਫ ਆਪਣੇ ਆਪ ਦੇ ਵਿੱਚ ਇੱਕ ਟ੍ਰੈਜੇਡੀ ਹੈ, ਸੰਤਾਪ ਆਪਾਂ ਪਹਿਲੇ ਕਹਿ ਚੁੱਕੇ ਹਾਂ। ਜੈਮਨ ਸ਼ੁਰੂ ਤੋਂ ਇੱਦਾਂ ਦਾ ਹੈ ਜਾਂ ਜੈਮਨ ਨੂੰ ਉਹਦੀ ਜ਼ਿੰਦਗੀ ਅਤੇ ਹਾਲਾਤਾਂ ਨੇ, ਸਮਾਜ ਨੇ ਅਤੇ ਉਸਦੀ ਗੱਲਾਂ ਨੇ ਇੱਦਾਂ ਦਾ ਬਣਾਤਾ ਹੈ? ਜੈਮਨ ਤਾਂ ਇੱਦਾਂ ਦਾ ਨਹੀਂ ਸੀਗਾ, ਜੈਮਨ ਦੇ ਟਾਈਮ ਨੇ ਜੈਮਨ ਨੂੰ ਇੱਦਾਂ ਦਾ ਬਣਾਇਆ ਸ਼ੁਰੂ ਤੋਂ ਹੀ, ਕਿਉਂਕਿ ਮੰਮੀ ਡੈਡੀ ਦਾ ਪਿਆਰ ਨਹੀਂ ਮਿਲਿਆ, ਜਿਹੜਾ ਕੁਛ ਸਿੱਖਣਾ ਸੀਗਾ ਉਹ ਮਿਲਿਆ ਨਹੀਂ। ਨਾਨੀ ਨਾਨੀ ਨੇ ਪਾਲਿਆ, ਉਹ ਵੀ ਜਦੋਂ ਮੈਂ ਆਪਣਾ ਸੀਗਾ 21-22 ਸਾਲ ਦਾ, ਦੋਵੇਂ ਪੂਰੇ ਹੋ ਗਏ, ਠੀਕ ਆ, ਅਤੇ ਉਹਦੇ ਵਿੱਚ ਕਈ ਗੱਲਾਂ ਨਹੀਂ ਅਧੂਰੀਆਂ ਰਹਿ ਗਈਆਂ, ਵਿੱਚ ਸਟੱਡੀ ਨਹੀਂ ਪੂਰੀ ਹੋਈ, ਉਹਦੇ ਕਰਕੇ ਵੀ ਹੋ ਸਕਦਾ ਜੀ। ਬਾਕੀ ਜਿੰਨੇ ਕੁਝ ਅੱਗੇ ਹੈਗੇ ਆ, ਫਿਰ ਵੀ ਉਹਦਾ ਸ਼ੁਕਰ ਕਰੀਦਾ, ਸਮਰੱਥ ਆਪੇ ਦੇਣ ਵਾਲਾ ਉਹ ਆ, ਬਲ ਦੇਣ ਵਾਲਾ ਉਹ ਆ, ਤਾਕਤ ਦੇਣ ਵਾਲਾ ਉਹ ਆ, ਦਲੇਰੀ ਦੇਣ ਵਾਲਾ ਉਹ ਆ, ਅਸੀਂ ਤਾਂ ਹਿੰਮਤ ਕਰਨੀ ਆ ਜੀ। ਜੈਮਨ, ਨਾਨਾ ਨਾਨੀ ਨੇ ਪਾਲਿਆ, ਨਾਨਾ ਜੀ ਤੁਹਾਡੇ ਫਿਰ ਵੀ ਮਿਊਜ਼ਿਕ ਦੇ ਨਾਲ ਤਾਲੁਕਾਤ? ਹਾਂਜੀ ਹਾਂਜੀ ਹਾਂਜੀ। ਜਦੋਂ ਉਹ ਵੀ ਪੂਰੇ ਹੋ ਗਏ, ਜਿਸ ਦਿਨ ਨਾਨੀ ਦਾ ਸੰਸਕਾਰ ਕਰਕੇ ਆਏ, ਉਸ ਦਿਨ ਘਰ 'ਚ ਆ ਕੇ ਜੈਮਨ ਕੀ ਵੇਖ ਰਿਹਾ ਸੀਗਾ? ਜੈਮਨ ਦੇਖ ਰਿਹਾ ਸੀਗਾ ਬਸ, ਕੁਛ ਨਾ ਪੁੱਛੋ, ਉਸ ਟਾਈਮ ਤਾਂ ਬਹੁਤ ਇੱਦਾਂ ਲੱਗਦਾ ਸੀਗਾ ਕਿ ਅਨਾਥ ਹੀ ਅੱਜ ਹੋਏ ਆ, ਕਿ ਪਹਿਲਾਂ ਤਾਂ ਮਾਂ ਬਾਪ ਦਾ ਹੱਥ ਸੀਗਾ ਸਿਰ 'ਤੇ, ਹੱਥ ਤਾਂ ਚਲੋ ਰਹਿਣਾ ਹੀ ਆ, ਮਤਲਬ ਇੱਦਾਂ ਲੱਗਦਾ ਸੀ ਕਿ ਜਿਵੇਂ ਹੁਣ ਸਰੀਰਕ ਤੌਰ 'ਤੇ ਨਾਨੀ ਨਾਨਾ ਜਿਵੇਂ ਮੈਂ ਉਹਨਾਂ ਨੂੰ ਆਪਣਾ ਮੰਮੀ ਡੈਡੀ ਮੰਨਦਾ ਸੀਗਾ, ਉਦੋਂ ਐਂ ਲੱਗਿਆ ਕਿ ਅੱਜ ਤੋਂ ਬਾਅਦ ਇਕੱਲਾ ਹੀ ਆ ਜੈਮਨ, ਇੱਦਾਂ ਦਾ ਮਹਿਸੂਸ ਹੋਣ ਲੱਗ ਗਿਆ ਸੀਗਾ ਜੀ। ਹਾਂ, ਤੁਸੀਂ ਬਚਪਨ ਤੋਂ ਹੀ ਉਹਨਾਂ ਕੋਲੋਂ ਨਾ ਬਿਜ਼ੀ ਰਹਿੰਦੇ ਸੀ, ਕਿਉਂਕਿ ਤਾਂ ਤੁਸੀਂ ਫਰੀਦਕੋਟ ਦਾ? ਹਾਂ, ਮੈਂ ਫਰੀਦਕੋਟ, ਮੇਰਾ ਜਨਮ ਵੀ ਉੱਥੋਂ ਦਾ ਹੀ ਆ ਜੀ, ਤੇ ਤੁਸੀਂ ਰਹੇ ਵੀ ਉਹਨਾਂ ਕੋਲੇ ਹੀ? ਹਾਂ, ਮੈਂ ਉੱਥੇ 12-13 ਸਾਲ ਰਿਹਾ ਜੀ। ਓਕੇ, ਤੇ ਚਲੋ, ਲਾਈਫ ਬਹੁਤ ਕੁਝ ਸਿਖਾਉਂਦੀ ਹੈ। ਹਾਂ, ਬੜਾ ਕੁਝ ਸਿਖਾਉਂਦੀ ਹੈ ਜੀ, ਬਿਲਕੁਲ। ਲੋਕੀ ਇਦਾਂ, ਲੋਕਾਂ ਦਾ ਇੱਕ ਮੰਨਣਾ ਹੋ ਜਾਂਦਾ ਕਿ ਜੇ ਮਾਂ ਬਾਪ ਤੁਹਾਡੇ ਨਾਮ ਹੋਵੇ ਨਾ, ਤੇ ਉਹਨਾਂ ਦੀ ਔਲਾਦ 'ਚ ਇੱਕ ਫੁਕਰਪੁਨਾ ਆ ਜਾਂਦਾ, ਇੱਕ ਵਿਖਾਵਾ ਆ ਜਾਂਦਾ। ਪਤਾ ਨਹੀਂ, ਮੈਂ ਤੁਹਾਡੇ ਕੋਲੋਂ ਜ਼ਰੂਰ ਜਾਣਨਾ ਚਾਹਾਂਗੀ ਕਿ ਜਦੋਂ ਸਮਝ ਆ ਗਈ ਸੀਗੀ ਕਿ ਤੁਸੀਂ ਉਹਨਾਂ ਦੇ ਬੱਚੇ ਹੋ ਜਿਨ੍ਹਾਂ ਨੇ ਇੱਕ ਅਲੱਗ ਹੀ ਨਾਮ ਬਣਾਇਆ, ਉਸ ਟਾਈਮ 'ਤੇ ਕਦੀ ਇਹ ਚੀਜ਼ ਤੁਹਾਡੇ ਅੰਦਰ ਆਈ ਹੈ ਜਾਂ ਤੁਸੀਂ ਇਸ ਚੀਜ਼ ਦਾ ਆਨੰਦ ਲੈ ਹੀ ਨਹੀਂ ਪਾਏ? ਐਟੀਟਿਊਡ ਦਾ ਕਹਿੰਦੇ ਤੁਸੀਂ? ਬਿਲਕੁਲ, ਤੁਸੀਂ ਦੇਖਿਓ, ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ, ਤੁਹਾਨੂੰ ਕੋਈ ਲੱਗਦਾ? ਵੈਸੇ ਵੀ ਮੈਨੂੰ ਲੱਗਦਾ ਮੈਂ ਰੱਖਿਆ ਵੀ ਨਹੀਂ, ਕਿਉਂਕਿ ਸ਼ਾਇਦ ਉਸ ਟਾਈਮ ਤੇ ਤੁਸੀਂ ਉਸ ਚੀਜ਼ ਨੂੰ ਇੰਜੋਏ, ਉਹਨਾਂ ਦਾ ਨਾਮ ਇੰਜੋਏ ਕਰਨ ਦੀ ਬਜਾਏ ਤੁਸੀਂ ਕੋਰਟ ਕਚਹਿਰੀਆਂ ਦੇ ਸ਼ਾਇਦ ਤੱਕ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਮੈਂ ਉਦਾਂ ਦਾ ਮਾਹੌਲ ਵੀ ਨਹੀਂ ਕਰ ਸਕਿਆ ਨਾ ਜੀ, ਤੇ ਹੁਮਾ ਬਿਲਕੁਲ ਨਹੀਂ ਹੈਗੀ ਵਿੱਚ, ਐਟੀਟਿਊਡ ਬਿਲਕੁਲ ਨਹੀਂ ਹੈਗਾ, ਜੋ ਅਸੀਂ ਸਿੱਧੇ ਸਾਦੇ ਆ ਤੁਹਾਡੇ ਸਾਹਮਣੇ ਆ। ਅੱਛਾ, ਤੁਸੀਂ ਸ਼ਾਇਦ ਇੱਕ ਇੰਟਰਵਿਊ ਦੇ ਵਿੱਚ ਕਿਹਾ ਵੀ ਸੀਗਾ ਕਿ ਕਾਨੂੰਨੀ ਕਾਰਵਾਈ ਅੱਗੇ ਕਰਨ ਦੀ ਤੁਸੀਂ ਅਪੀਲ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਵੀ ਉਹਦੇ, ਉਹਦੀ ਕੋਈ ਗੱਲਬਾਤ ਹੋਈ ਅੱਗੇ, ਕੋਈ ਸਪੋਰਟ ਸਿਸਟਮ ਬਣਿਆ ਤੁਹਾਡਾ? ਸਪੋਰਟ ਸਿਸਟਮ ਮੈਂ 3-4 ਬੰਦਿਆਂ ਨਾਲ ਗੱਲਬਾਤ ਕੀਤੀ ਹੋਈ ਆ, ਮੂਵੀ ਤੋਂ ਬਾਅਦ ਕਰਨਾ ਸਟਾਰਟ ਜੀ, ਉਹਨਾਂ ਦੀ ਬਾਇਓਪਿਕ ਦੀ ਗੱਲ। ਹਾਂ, ਉਸ ਤੋਂ ਬਾਅਦ ਚਮਕੀਲਾ ਜੀ ਦੀ ਜ਼ਿੰਦਗੀ ਤੇ ਅਧਾਰਿਤ ਇੱਕ ਫਿਲਮ ਬਹੁਤ ਵੱਡੀ, ਹਾਂਜੀ ਹਾਂਜੀ, ਬੰਬੇ ਤੋਂ ਬਣੂਗੀ, ਇਮਤਿਆਜ਼ ਅਲੀ ਜੀ ਡਾਇਰੈਕਟ ਕਰਨਗੇ, ਔਰ ਸੋਰਸਿਸ ਦੇ ਅਕੋਰਡਿੰਗ ਕਹਿਣਾ ਇਹ ਹੈ ਕਿ ਆਯੁਸ਼ਮਾਨ ਖੁਰਾਨਾ ਉਸ ਫਿਲਮ ਦੇ ਵਿੱਚ ਲੀਡ, ਯਾਨੀ ਕਿ ਉਹਨਾਂ ਦੇ ਜਿਹੜੀ ਬਾਇਓਪਿਕ, ਕਾਰਤਿਕ ਆਰੀਅਨ ਤੇ ਅੰਸ਼ੂ, ਹਾਂਜੀ ਹਾਂਜੀ, ਹੈ ਨਾ, ਔਰ ਪਰਿਣੀਤੀ, ਬਟ ਹਜੇ ਪ੍ਰੋਸੈਸ ਦੇ ਵਿੱਚ ਹੈ ਇਸ ਬਾਇਓਪਿਕ ਦਾ ਜੋ ਵੀ ਹੈ, ਪਰ ਇਮਤਿਆਜ਼ ਜੀ ਉਸਨੂੰ ਕਰਨ ਜਾ ਰਹੇ ਨੇ ਡਾਇਰੈਕਟ, ਸੋ ਉਮੀਦ ਕੀਤੀ ਜਾਏਗੀ ਕਿ ਜੋ ਚੀਜ਼ ਅਸੀਂ ਨਹੀਂ ਹੰਢਾ ਜਾਂ ਦੇਖ ਪਾਏ ਚਮਕੀਲਾ ਜੀ ਦੀ ਜ਼ਿੰਦਗੀ ਨੂੰ, ਉਹ ਸ਼ਾਇਦ ਅਸੀਂ ਉਸ ਫਿਲਮ ਦੇ ਵਿੱਚ ਵੇਖ ਪਾਵਾਂਗੇ, ਸੋ ਰਿਸਰਚ ਚੱਲ ਰਹੀ ਹੈ ਉਸਨੂੰ ਲੈ ਕੇ। ਤੁਹਾਨੂੰ ਨਹੀਂ ਬੋਲਿਆ ਗਿਆ ਕਿ ਚਮਕੀਲਾ ਜੀ ਦੀ ਔਲਾਦ ਤੁਸੀਂ ਹੋ, ਸੋ ਤੁਸੀਂ ਉਸ ਫਿਲਮ ਦੇ ਵਿੱਚ ਆਪਣਾ ਹਿੱਸਾ ਯੋਗਦਾਨ ਦਿਓ? ਹਾਂ, ਨਹੀਂ, ਮੈਨੂੰ ਉਹਨਾਂ ਨੇ ਬੋਲਿਆ ਤਾਂ ਇੱਦਾਂ ਦਾ ਕੁਛ ਨਹੀਂ, ਕਿਉਂਕਿ ਮੇਰਾ ਤਾਂ ਹੋ ਵੀ ਨਹੀਂ ਸਕਦਾ ਨਾ, ਮੈਂ ਤਾਂ ਛੋਟੇ ਸੀਗੇ, ਹੈ ਨਾ, ਅਤੇ ਇੱਦਾਂ ਹੋ ਸਕਦਾ ਕਿ ਮੈਂ, ਮੈਨੂੰ ਕੋਈ ਸਟੋਰੀ ਸੁਣਾਉਂਦਾ ਹੋਵੇ ਬੰਦਾ, ਜਿੱਦਾਂ ਗੱਲਾਂ ਬਾਤਾਂ ਆਪਾਂ ਕਰਦੇ ਹਾਂ, ਮੈਨੂੰ ਦੱਸਦਾ ਹੋਵੇ ਕੋਈ ਬਜ਼ੁਰਗ ਉਹ ਟਾਈਮ ਦਾ, ਜਾਂ ਜਿਵੇਂ ਮੇਰੇ ਦਾਦਾ ਗੁਰੂ ਲਾਲ ਉਸਤਾਦ ਜੀ ਸੁਰਿੰਦਰ ਸਿੰਘ ਜੀ, ਉਹ ਮੈਨੂੰ ਦੱਸਦੇ ਹੋਣ, ਜਾਂ ਜਿਵੇਂ ਮੇਰੇ ਚਾਚਾ ਜੀ ਬੈਠੇ ਆ ਗੱਲਾਂ ਬਾਤਾਂ ਦੱਸਦੇ ਹੋਣ, ਮੈਂ ਇੱਦਾਂ ਐਕਸਪਲੇਨ ਕਰ ਸਕਦਾ, ਸੂਰੀ ਸੁਣ ਸਕਦਾ ਸਾਰੀ ਜੀ। ਤੁਸੀਂ ਨਾਮ ਲਿਆ ਸੁਰਿੰਦਰ ਸ਼ਿੰਦਾ ਜੀ? ਹਾਂਜੀ ਹਾਂਜੀ, ਸੋ ਸੁਰਿੰਦਰ ਸ਼ਿੰਦਾ ਜੀ ਵੀ
चमकीला जी की जिंदगी दे विच बड़े खास रहे ने उन्हां दी जिहड़ी थां है क्योंकि उत्थे ही उन्होंने उन्होंने नाल शुरुआत की उत्थे ही एक अखाड़े का जिहड़ा है उस बव बनना शुरू होया और इसे तरह चमकीला जी का नाम जिहड़ा है वो चमकिया उन्होंने अपनी इंटरव्यूज दे विच भी जिक्र किया है तुहानू दसदे सीगे कि हाँ जी तुहाडे बापा करदे सी या उहदी आ आदत हुंदी सी या आ कम नहीं करना इह च उहनू पसंद नहीं सी या इहनू इदां कर उह इस तरीके नाल करदा सी मैं तां इक दो वारी मिलिया बाकी कदी आए नहीं गे साडे कोले नेवर ना नेवर क्लियर है पर वो तो बहुत नजदीक कदी भी नहीं आए मेरे कोले तुसी गए माफ करना जे मेरी इंटरव्यू सुन गए ता ये सच्चाई है वो एक बार भी नहीं आए मेरे कोले मैं दो वारी गया हूं उनना कोले अच्छा जी ते के हो उन्होंने मतलब नहीं उस तरह ट्रीट कीता जिस तरह मैं उनना कोले गया सीगा उन्होंने मेनू बुलाया सीगा भी आ तेनु कुछ सिखन नु दवांगे असी लैसन बनावांगे कोई तेरे लिए जी मैं दो को वरी गया पर मैनू नहीं लग्या कुछ इदा का फिर मैं दोबारा ना उन्होंने मेरे ना कॉन्टैक्ट किया ना मैं किया इस करके फिर मैं कहना दा कोई नहीं होना मन दे विच जी हुन अगे की तैयारी जिहड़ी है वो कर रहे हो तुसी तैयारी बस मैं करी जाना जी सीखण नू मिली जाता रोज कुछ ना कुछ जी अपनी मेहनत सिखा रही है बिल्कुल बिल्कुल सिखा रही है ट्रैक कर रहे हैं ट्रैक आ रहे ने मॉम डैड की फिल्म भी आ रही है उदू बाद कोई होर मूवी आऊगी उहदे विच मैं भी रोल करूँगा जी उहदे लई भी मैं अपना वधिया अपने आप नूं मेंटेन कर रहे हैं सो फिटनेस ते ध्यान दे रहे हो तुसी हां जी हां जी हां जी ओके और संगीत ता तुसी सीख ही रहे हां फिटनेस ता तुसी देखिया पहला मेरी किद्दां दी सी ते हुण जी हौली हौली इंप्रूव हो जाएगा ओके सो बहुत सारे कलाकार जिहड़े हैगे है वो चमकीला जी दे गाणियां नूं रीमेक कर करके अगे है ना हां जी रिलीज़ करदे ने बनाउंदे ने हां सेम तुसी कुछ गाने रखे हुए ने उहनां दे हां अच्छा उहनां दे कुछ गाणे अजिहे सी मैं जिहड़े रिकॉर्ड होए होए आ उह वी करूंगा ते अनरिकॉर्ड वी कर रहा उहनां दे जिहड़े उहनां दे गीत सी पर मतलब रिलीज़ नहीं हो पाए उह वाले हां जी हां जी उह वाले बिलकुल गेट को मत्था टेकन लग जाते हैं रोन लग जाते हैं फिर मूड मेरा भी कई बार इदा होता फिर समझाई दा कि चलो कोई गल नहीं पर फिर भी नहीं बेचारे कई तो इदा के होंगे बैठे रूई जाएंगे नाले गल्लां करी जाएंगे उन्होंने नाले मत्थे टेकी जाएंगे फिर उदों मन दे विच आउंदा कि यार जैमन तू बहुत ही अपने आप नूं करमां वाला समझ कोई इदा की गल नहीं हैगी कि तेरे मोम डैड लई अज भी दुनिया रोंदी आ अज भी उन्हां नूं याद करदी आ उन्हां दे घर च आ के मत्थे टेकदी आ इस तों वड्डी गल गुरद्वारे अगे बंदा सीस चढ़ाउंदा चुकाउंदा ठीक आ मस्जिद दे तां उह घर दे तां उन्हां दा इक गुरद्वारा ही आ उह जी फैंस लई बिल्कुल सो ही कहिंदे आ कि जिंदगी आ और जिंदगी दे विच चंगा माड़ा इकट्ठियां ही चलदा रहिंदा है ना चलदा रहिंदा जिथे माड़ा कहिण वाले ने उथे उन्हां नूं मत्थे टेकण वाले अज भी हैगे ने सो जिंदगी सिखाउंदी है जैमन बिल्कुल मिलियन च उन्हां दे फैन ने जी अज भी जी ते आई विश कि उन्हां दी सपोर्ट तुहानूं भी मिले तुसीं जो सुपने देखे ने जो जिम्मेदारी अपने माँ बाप दी अगे लैके तुरना चाह रहे हो उस दे विच तुहाडा साथ बन खड़े हो सो बहुत बहुत दुआवां तुहानूं अच्छा संगीत लेके आओ और हमेशा कोशिश ही रहूगी जी जी सो जैमन तुसी क्या कि बहुत सारे गीत जड़े ने आज भी उनकी फरमाइश के लिए जानते तो अनु हाँ है ना कहने लग जाते कि उनके गाने सुनाओ हाँ, बिल्कुल सो एक साढ़े साढ़े दर्शकों नाल भी दो लाइना साझिया करो हाँ जी कोई गल नहीं कर लेने चोगे वाला सॉन्ग ही सुना मैं तुम जो मेरा फर्स्ट आया सीगा चोगा चमकीले का हो कुड़ी अग दी नाड़ नित जांदी आ टाल अग दी नाड़ नित जांदी आ टाल अख दब के नमाणी कुछ कहेगी ते गबरू दा कड के काल जा ओ गबरू दा कड के काल जा लहगी मैं वार तेरे ते करना नी ओ सिर चढ़ के तेरे मैं मरना नी हाय वार तेरे ते करना नी सिर चढ़ के तेरे मैं मरना नी ओ मेरा तेरे बिना ना हाय नी तेरा मेरे बिना ना ओ तेरा मेरे बिना ना
सरना नी तू यारा जोगी रहेगी ते गबरू दा कड के काल जा ओ गबरू दी कड के कलेजी ओ गबरू दा कड के काल जा लहगी जी। सो अजकल ना एक दौड़ जी लगी हुई है जिस दे विच बड़ा मन्या जांदा है कि लिरिसिस्ट कौन है, म्यूजिक कौन कर रहा है, तुहाडी वीडियो नू डायरेक्ट कौन कर रहा है। हां जी। सो जैमन ने ना चीजां नू इंपोर्टेंस दिंदे ने। हां जी बिल्कुल बिल्कुल जी। सो जो इंडस्ट्री च इन्ने वड्डे वड्डे नाम बन चुके ने बतौर निर्देशक है ना, वीडियो डायरेक्टर, म्यूजिक डायरेक्टर, लिरिसिस्ट, सो उन्हां दे नाल मिलन दी कोशिश हजे शुरू हुई है या हजे अपना सफर जड़ा है वो नाम बनाउन तक दा है? ਜਦੋਂ ਨਾਮ ਬਣ ਜਾਂਦਾ ਨਾ ਜੀ ਫਿਰ ਤਾਂ ਮਿਲਣ ਜਾਣ ਦੀ ਲੋੜ ਹੀ ਨਹੀਂ ਹੈਗੀ, ਆਪੇ ਹੀ ਮਿਲਣ ਆਉਂਦੇ ਨੇ ਜੀ। ਬਾਕੀ ਤਕਰੀਬਨ ਕਾਫੀ ਵੀਡੀਓ ਡਾਇਰੈਕਟਰਾਂ ਨਾਲ ਮੈਂ ਕੰਮ ਕਰ ਚੁੱਕੇ ਹਾਂ। ਕਰ ਚੁੱਕੇ? ਹਾਂਜੀ ਜੀ। ਸੋ ਅਜਿਹਾ ਗੀਤ ਕਿਹੜਾ ਸੀ ਜਿਹੜਾ ਰਿਲੀਜ਼ ਹੋਣ ਤੋਂ ਬਾਅਦ ਜੈਮਨ ਨੂੰ ਲੱਗਿਆ ਕਿ ਹਾਂ ਹੁਣ ਮੈਨੂੰ ਵੀ ਮਜ਼ਾ ਆਇਆ ਹੈ, ਹੁਣ ਮੇਰਾ ਸਫ਼ਰ ਜਿਹੜਾ ਹੈ ਰਫ਼ਤਾਰ ਥੋੜ੍ਹੀ ਜਿਹੀ ਤੇਜ਼ ਹੋਈ ਹੈ? ਮੈਨੂੰ ਪਹਿਲੀ ਟੇਪ ਤੋਂ ਹੀ ਬਹੁਤ ਵਧੀਆ ਰਿਸਪੋਂਸ ਮਿਲਿਆ ਮੈਨੂੰ ਜੀ। ਉਦੋਂ ਬਾਅਦ ਹੌਲੀ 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 ਇੰਨਾ ਨਹੀਂ ਜਿੰਨਾ ਮੈਨੂੰ ਫਸਟ ਇੰਪ੍ਰੈਸ਼ਨ 'ਤੇ ਲੱਗਿਆ ਜੀ, ਉਹ ਮੇਰਾ ਬੈਸਟ ਰਿਹਾ। ਦੁਆਬੇ 'ਚ ਸਭ ਤੋਂ ਵੱਧ ਸ਼ੋਅ ਮੈਂ ਲਾਏ ਉੱਥੇ। ਹਾਂਜੀ ਬਹੁਤ ਸ਼ੋਅ ਲਾਏ, ਬਹੁਤ ਜ਼ਿਆਦਾ ਪਿਆਰ ਮਿਲਿਆ ਜੀ ਦੁਆਬੇ ਦੇ ਲੋਕਾਂ ਤੋਂ, ਮੈਂ ਉਹਨਾਂ ਦਾ ਸਤਿਕਾਰ ਕਰਦਾ ਦਿਲੋਂ, ਬਹੁਤ ਜ਼ਿਆਦਾ ਮਿਲਿਆ। ਹੁਣ ਵੀ ਮੈਂ ਜ਼ਿਆਦਾ ਉੱਧਰ ਹੀ ਸ਼ੋਅ ਲਾਉਣਾ। ਸੋ ਕਿਹੜੇ ਗਾਣੇ ਦੀ ਸਭ ਤੋਂ ਵੱਧ ਫਰਮਾਇਸ਼ ਆਉਂਦੀ ਹੈ ਤੁਹਾਨੂੰ? ਸਭ ਤੋਂ ਜ਼ਿਆਦਾ ਤਾਂ ਮੈਨੂੰ ਮੋਮ ਡੈਡ ਦੇ ਸਾਰੇ ਗਾਣਿਆਂ ਦੀ ਆਉਂਦੀ ਹੈ ਮੈਨੂੰ ਜੀ। ਇੱਕ ਕੋਈ ਸਾਨੂੰ ਸੁਣਾਓਗੇ? ਹਾਂ ਜ਼ਰੂਰ। ਹੋ ਅੱਖਾਂ ਬਿੱਲੀਆਂ ਤੇ ਗੱਲਾਂ ਗੋਲੇ ਮੋਲੇ ਨੀ, ਹੋ ਅੱਖਾਂ ਬਿੱਲੀਆਂ ਤੇ ਗੱਲਾਂ ਗੋਲੇ ਮੋਲੇ ਨੀ, ਉਹ ਤੇਰਾ ਅੰਗ ਅੰਗ ਕਰਦਾ ਕਲੋਲੇ ਨੀ, ਤੇਰਾ ਅੰਗ ਅੰਗ ਕਰਦਾ ਕਲੋਲੇ ਨੀ, ਹਾਏ ਆਸ਼ਿਕ ਮਾਰੇਗੀ ਉਹ ਫਿਰਦੀਆਂ ਖੁੰਭ ਵਾਂਗੂ ਨਿਖਰੀ ਨੀ ਕੈਰ ਗੁਜ਼ਾਰੇਗੀ, ਹਾਏ ਫਿਰਦੀਆਂ ਖੁੰਭ ਵਾਂਗੂ ਨਿਖਰੀ ਨੀ ਕੈਰ ਗੁਜ਼ਾਰੇਗੀ, ਉਹ ਬਹੁਤਾ ਹੱਸਿਆ ਨਾ ਘਰ ਡੁੱਬ ਜਾਣੀਏ ਨੀ ਕੁੜੀਆਂ ਦੇ ਵਿੱਚ ਖੜ ਕੇ, ਉਹ ਨੀ ਤੂੰ 15 ਵਰੇ ਤੋਂ ਹੁਣ ਟੱਪ ਗਈ ਦਿਨ ਕੱਟ ਡਰ ਡਰ ਕੇ, ਉਹ ਚੜ ਕੋਠੇ ਉੱਤੇ ਐਵੇਂ ਨਾ ਖਲੋ ਨੀ, ਉਹ ਚੰਨ ਬੱਦਲਾਂ ਦੇ ਜਾਊ ਓਲੇ ਹੋ ਨੀ ਜਾਵਾ ਹਾਲੇ ਖਲਾਰੇਗੀ, ਆਏ ਫਿਰਦੀਆਂ ਖੁੰਭ ਵਾਂਗੂ ਨਿੱਤਰੀ ਨੀ ਕੈਰ ਗੁਜ਼ਾਰੇਗੀ, ਫਿਰਦੀਆਂ ਖੁੰਭ ਵਾਂਗੂ ਨਿਕਰੀ ਨੀ ਕੈਰ ਗੁਜ਼ਾਰੇਗੀ। ਬਹੁਤ ਖੂਬ। ਸੋ ਗੱਲਾਂ ਬਾਤਾਂ ਦਾ ਸਿਲਸਿਲਾ ਸਾਡਾ ਬਹੁਤ ਖੂਬਸੂਰਤੀ ਦੇ ਨਾਲ ਜਿਹੜਾ ਹੈ ਹੁਣ ਮੁਕੰਮਲ ਹੋ ਚੁੱਕਿਆ। ਸੋ ਜਾਣ ਤੋਂ ਪਹਿਲਾਂ ਦੋ ਲਾਈਨਾਂ ਹੋਰ ਇੱਕ ਗੀਤ ਦੀਆਂ ਹੋ ਜਾਣ, ਇੱਕ ਮਿਊਜ਼ੀਕਲ ਐਂਡਿੰਗ ਹੋ ਜਾਏ। ਅੱਛਾ ਜੀ। ਉਹ ਇੱਕ ਗੱਲ ਸੁਣ ਬਿੱਲੋ ਕੰਨ ਕਰਕੇ ਕੀ ਮਿੱਤਰਾ, ਉਹ ਇੱਕ ਗੱਲ ਸੁਣ ਬਿੱਲੋ ਕੰਨ ਕਰਕੇ ਕੀ ਮਿੱਤਰਾ, ਉਹ ਬੰਦ ਬੋਤਲੇ ਨੀ ਪੀਲਾ ਗੁੱਟ ਭਰ ਕੇ ਪੀ ਮਿੱਤਰਾ, ਉਹ ਮੇਰਾ ਦਿਲ ਡਰਦਾ ਨੀ ਥੋੜਾ ਜਿਹਾ ਕਰਦਾ ਹੈ ਪਿੰਡ ਵੈਰ ਪਵਾ ਲਿਆ ਸਾਰਾ, ਕੱਲ ਭਾਵੇਂ ਜਿੰਦ ਕੱਢ ਲੀਵੇਂ ਅੱਜ ਛੱਡ ਦੇ ਮੁਲਾਜੇ ਦਾਰਾ, ਕੱਲ ਭਾਵੇਂ ਜਿੰਦ ਕੱਢ ਲੀਵੇਂ ਅੱਜ ਛੱਡ ਦੇ ਮੁਲਾਜੇ ਦਾਰਾ, ਉਹ ਮਸਾਂ ਮਸਾਂ ਮਿਲੀ ਆ ਦਿਹਾੜੀ ਅੱਜ ਦੀ ਮਿਲਾਂਗੇ ਜ਼ਰੂਰ, ਉਹ ਗੱਭਰੂ ਦੀ ਹਿੱਕ 'ਚ ਬੰਦੂਕ ਵੱਜਦੀ ਐਵੇਂ ਨਾ ਤੂੰ ਘੂਰ, ਹਾਏ ਗੱਭਰੂ ਦੀ ਹਿੱਕ 'ਚ ਬੰਦੂਕ ਵੱਜਦੀ ਐਵੇਂ ਨਾ ਤੂੰ ਘੂਰ, ਉਹ ਇੱਕ ਪਲ ਬਹਿ ਜਾ ਗੱਲ ਕੰਨ ਵਿੱਚ ਕਹਿ ਜਾ ਚੱਲ, ਅੱਜ ਦਾ ਦੁਪਹਿਰਾ ਕੋਲ ਮਿੱਤਰਾਂ ਦੇ ਰਹਿ ਜਾ ਲੈ ਜੀ ਘਰ ਨੂੰ ਜਾਣ ਦਾ ਪਾੜਾ, ਉਹ ਕੱਲ ਭਾਵੇਂ ਜਿੰਦ ਕੱਢ ਲੀਵੇਂ ਅੱਜ ਛੱਡ ਦੇ ਮੁਲਾਜੇ ਦਾਰਾ, ਥਾਏ ਘੜੀ ਮੁੱਕਰ ਗਈ ਨੀ ਕਰ ਸੱਦ ਕੇ ਯਾਰ ਨੂੰ ਮੋੜੇ, ਕੱਲ ਭਾਵੇਂ ਜਿੰਦ ਕੱਢ ਲੀਵੇਂ ਅੱਜ ਛੱਡ ਦੇ ਮੁਲਾਜੇ ਦਾਰਾ, ਉਹ ਥਾਏ ਘੜੀ ਮੁੱਕਰ ਗਈ ਨੀ ਕਰ ਸੱਦ ਕੇ ਯਾਰ ਨੂੰ ਮੋੜੇ, ਥਾਏ ਘੜੀ ਮੁੱਕਰ ਗਈ ਨੀ ਕਰ ਸੱਦ ਕੇ ਯਾਰ ਨੂੰ ਮੋੜੇ। ਕਿਆ ਬਾਤ ਹੈ, ਬਹੁਤ ਖੂਬ, ਬਹੁਤ ਕਮਾਲ, ਧੰਨਵਾਦ। ਅੱਛਾ ਜਿਨ੍ਹਾਂ ਦੇ ਲਿਖੇ ਗੀਤ ਚਮਕੀਲਾ ਜੀ ਨੇ ਗਾਏ, ਹਾਂਜੀ ਹਾਂਜੀ, ਜਾਂ ਜਿਹੜੇ ਸਾਜ਼ੀ ਉਹਨਾਂ ਦੇ ਨਾਲ ਹੁੰਦੇ ਸੀ ਉਹਨਾਂ ਵਿੱਚੋਂ ਕਦੀ ਕੋਈ ਮਿਲਿਆ ਤੁਹਾਨੂੰ? ਹਾਂ ਮਿਲਦੇ ਰਹਿੰਦੇ ਆ, ਸੱਤ ਅੰਕਲ ਮੈਨੂੰ ਆਏ ਸੀ ਥੋੜੇ ਦਿਨ ਹੀ ਹੋਏ ਮਿਲਣ ਨੂੰ, ਤੇ ਲਾਲ ਅੰਕਲ ਤਾਂ ਪੂਰੇ ਹੋ ਗਏ ਜਿਨ੍ਹਾਂ ਦੀ ਬਾਂਹ 'ਚ ਗੋਲੀ ਵੱਜੀ ਸੀਗੀ, ਹਾਂਜੀ, ਤੇ ਢੱਕਣ ਅੰਕਲ ਵੀ ਮਿਲਦੇ ਰਹਿੰਦੇ ਆ, ਮਣਕੂ ਅੰਕਲ ਵੀ। ਇਹ ਕੌਣ ਨੇ ਸਾਰੇ? ਇਹ ਡੈਡੀ ਨਾਲ ਜਿਹੜੇ ਆਪਣੇ ਜਾਂਦੇ ਸੀ, ਹਾਂਜੀ ਹਾਂਜੀ, ਢੱਕਣ ਸਟੇਜ ਸੈਕਟਰੀ ਤੇ ਮਣਕੂ ਵੀ ਸਟੇਜ ਸੈਕਟਰੀ, ਤੇ ਲਾਲ ਮੰਦਲ ਪਲੇ ਕਰਦਾ ਸੀਗਾ, ਹੁਣ ਤਾਂ ਉਹ ਸਵਰਗਵਾਸ ਹੋ ਗਏ ਨੇ, ਉਹਨਾਂ ਦਾ ਭਰਾ ਸੱਤਾ ਉਹ ਵੀ ਮੰਦਲ ਪਲੇ ਕਰਦੇ ਸੀ ਡੈਡੀ ਨਾਲ, ਤੇ ਮਿਲਦੇ ਰਹਿੰਦੇ ਆ।
जी सो चलो ਤੁਹਾਡੇ ਨਾਲ ਬਲੇਸਿੰਗਸ ਹਮੇਸ਼ਾ ਰਹਿਣ ਐਂਡ ਇਸੇ ਤਰ੍ਹਾਂ ਤੁਸੀਂ ਹੱਸਦੇ ਮੁਸਕਰਾਉਂਦੇ ਅੱਗੇ ਵਧਦੇ ਰਹੋ ਹਿੰਮਤ ਦੇ ਨਾਲ ਬਿਲਕੁਲ ਸਟੇ ਪੋਜ਼ਿਟਿਵ ਐਂਡ ਬੈਸਟ ਵਿਸ਼ੇਸ ਥੈਂਕ ਯੂ ਮੈਮ ਥੈਂਕ ਯੂ ਤੇ ਤੁਹਾਡਾ ਸਭ ਦਾ ਵੀ ਬਹੁਤ ਬਹੁਤ ਸ਼ੁਕਰੀਆ ਜ਼ਿੰਦਗੀ ਵਾਕਿਆ ਦੇ ਵਿੱਚ ਬਹੁਤ ਮੁਸ਼ਕਿਲ ਹੈ ਬਹੁਤ ਕੁਝ ਸਿਖਾਉਂਦੀ ਹੈ ਪਰਮਾਤਮਾ ਨੇ ਬਹੁਤ ਕੁਝ ਸੋਚਿਆ ਹੁੰਦਾ ਹੈ ਮੈਨੂੰ ਲੱਗਦਾ ਸਾਨੂੰ ਹਿੰਮਤ ਨਾ ਕਰਦਿਆਂ ਹੋਇਆ ਪਰਮਾਤਮਾ ਤੇ ਯਕੀਨ ਰੱਖਣਾ ਚਾਹੀਦਾ ਸੋ ਸਾਡੇ ਨਾਲ ਸੀ ਜੈਮਨ ਚਮਕੀਲਾ ਐਂਡ ਬਹੁਤ ਸਾਰੀਆਂ ਗੱਲਾਂ ਅਸੀਂ ਕੀਤੀਆਂ ਉਹਨਾਂ ਦੀ ਕੋਸ਼ਿਸ਼ਾਂ ਨੇ ਉਹਨਾਂ ਦੀਆਂ ਉਮੀਦਾਂ ਔਰ ਸੁਪਨੇ ਨੇ ਤੁਸੀਂ ਸਪੋਰਟ ਕਰਨਾ ਉਹਨਾਂ ਨੂੰ ਸਪੋਰਟ ਕਰਨਾ ਬਸ ਹਾਂਜੀ ਵੱਧ ਤੋਂ ਵੱਧ ਜੀ ਸੋ ਸਾਡੇ ਨਾਲ ਸੀਗੇ ਅੱਜ ਜੈਮਨ ਚਮਕੀਲਾ ਜੀ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ ਜ਼ਿੰਦਗੀ ਬਹੁਤ ਕੁਝ ਸਿਖਾਉਂਦੀ ਹੈ ਕਿਸ ਤਰ੍ਹਾਂ ਡਿੱਗਣਾ ਕਿਸ ਤਰ੍ਹਾਂ ਉੱਠਣਾ ਸਿਖਾਉਂਦੀ ਹੈ ਸਭ ਕੁਝ ਵੇਖਿਆ ਪਰ ਹਾਂ ਰੱਬ 'ਤੇ ਯਕੀਨ ਰੱਖਣਾ ਚਾਹੀਦਾ ਔਰ ਖੁਦ 'ਤੇ ਵੀ ਬਾਕੀ ਤੁਹਾਡਾ ਸਪੋਰਟ ਅਤੇ ਤੁਹਾਡਾ ਪਿਆਰ ਹਮੇਸ਼ਾ ਬਣਾਏ ਰੱਖਣਾ ਇਸੇ ਤਰ੍ਹਾਂ ਵੇਖਦੇ ਰਹਿਣਾ ਸਿਨੇ ਪੰਜਾਬੀ ਤੁਹਾਨੂੰ ਆਲਵੇਜ਼ ਐਂਟਰਟੇਨ ਕਰਦੇ ਰਹਾਂਗੇ ਐਂਡ ਅਪਡੇਟ ਆਲਸੋ ਪੰਜਾਬ ਪੰਜਾਬੀ ਅਤੇ ਪੰਜਾਬੀਅਤ ਨੂੰ ਆਲਵੇਜ਼ ਸਪੋਰਟ ਕਰੋ ਐਂਡ ਪੰਜਾਬੀ ਕਲਾਕਾਰਾਂ ਨੂੰ ਵੀ ਤੁਹਾਡੇ ਸਾਥ ਅਤੇ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਫਿਲਹਾਲ ਕੀਪ ਵਾਚਿੰਗ ਸਿਨੇ ਪੰਜਾਬੀ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ